जस टीवी देख रहे हो तुसी, मैं केपी सिंह, तुहाड़ा स्वागत करदा टू द पॉइंट। कैप्टन अमरिंदर सिंह वार वार केंद्र सरकार कोलों मंगा मंगदे पए आ ते केंद्र सरकार कोलों जवाब दा इंतजार है। हुण फिर एक बार फिर वड्डियां मंगा कैप्टन अमरिंदर सिंह ने प्रधानमंत्री मोदी अगे रखियां, पत्र लिखिया ते इस पत्र दे विचाले अर्थचारे नूं लिआउण दी मंग कीती की है। पुछया गया कि तुहाडी रणनीति की हैगी है। जदों रणनीति का सवाल आता तो इस रणनीति के कई मायने कढ़े जा सकते हैं। इस रणनीति पिछे राजनीति तो नहीं है कि जां वाकई पंजाब का अर्थचारा इन्ना बुरी स्थिति में पहुँच चुकिया कि पंजाब का पहिया जिहड़ा वह केंद्र सरकार तो बिना तुर नहीं सकता का। ये सारे सवाल होणगे जरूर। तो इन्होंने सवालों के विचाले जिहड़ी पंजाब विच डॉक्टर मनमोहन सिंह ते मनटेक सिंह आलूवाली की अगवाई विच कमेटियां काम कर रही हैं, वो किस तरह की प्लानिंग कर रही हैं, वो प्लानिंग है केंद्र सरकार की मदद तो बिना सफल नहीं हो सकती, ये भी सवाल होगा जरूर। एक सवाल पूछांगे वड्डा मोदी तो, कैप्टन केड़ी रणनीति पालदे। वड्डा सवाल इको पूछा जाएगा इस डिबेट के, वड्डा सवाल यह पूछा जाएगा कि केंद्र सरकार की मदद तो बिना पंजाब का अर्थचारा ली तो नहीं आ सकता। यह सवाल वार वार पूछा जा रहा है, तो वार वार पूछा भी जाएगा। तो इस सवाल से चर्चा करेंगे, खास मेहमान साडा मौजूद है, उन्होंने तारुफ करा रहे हैं। फतेह जंग सिंह बाजवा ये विधायक ने कांग्रेस के, तो माझे दे विच बाजवा परिवार चंगा प्रभाव रखता है, तो इस करके इन्हों तो समझने की कोशिश की जाए कि ये अर्थचारे को कितना बेहतर तरीके समझते हैं, जां सिर्फ कांग्रेस सरकार रणनीति दे बहाने राजनीति करती पी है। फतेह जंग सिंह बाजवा, तुहाडा बहुत स्वागत है सर। सत श्री अकाल जी के पी जी। सत श्री अकाल सर। तीक्षण सूद साहब ये भारतीय जनता पार्टी के बहुत ही सीनियर आगू ने, तो केंद्र दे विच इन्हां दी पार्टी की सरकार है भाईवाला दे नाल, ते इस सरकार दे नाल नाल इन्हां तों समझण दी कोशिश करांगे। पंजाब जिहड़ी राजनीति हो रही है, साबका मंत्री ने ये मुख्यमंत्री साहब के बड़े नेड़े रहे हैं, सलाह देंदे रहे उन्हां नूं, ते हुण इन्हां कोल किहड़ियां सलाह हैगियां उन्हां समझण दी कोशिश करांगे। बड़ी देर बाद टीवी ते दिखे है दीक्षण सूद साहब, तुहाडा बहुत स्वागत है सर। अपने सारे जिहड़े श्रोते ने, मेरे वीर अमेरिका इंडिया सारे देशां सुन वाले जस टीवी दे राही सारयां नूं सत श्री अकाल, वाहिगुरु जी का खालसा वाहिगुरु जी की फतेह। तुहाडे दोनों मेहमानां दी फतेह कबूल है जी। सब तो पहला सवाल बाजवा साहब तुहानूं करना चाहूंगा। बाजवा साहब, आपां किहो जी सियासत विच उलझे होए आ, जां पंजाब वाकई इहो जी स्थिति विच डुब्बिया होया कि केंद्र सरकार तों बिना तुरिया नहीं जा सकता का, जां हर चीज़ तुसीं केंद्र दी पाणी है, आपदे पल्ले कुछ नहीं हैगा? देखो केपी जी, मैं एक गल करना भी हर कंट्री दी अपनी कोई ना कोई पॉलिसी होंदी है। हर कंट्री ने जेड़ा कोरोना वायरस दी ये महामारी दे विच कोविड 19 दा वायरस आया, अमेरिका दे विच मैं तुहानू दसना चाहना भी अमेरिका ने 2.3 trillion दा पैकेज जेड़ा है ये उत्थों दे अपने वसनीकां नू दित्ता है। हर सिटीजन नू, हर टैक्स पेयर नू $1200 हर महीने जा जेकर असी कोरोना दे वायरस तो लोकां नूं बचाना है, घर दे विच रखना है, ते सानू उन्हां नूं फीड करन लई कुछ ना कुछ राह जरूर देनी होगी। इसे तरीके ऑस्ट्रेलिया ने $130 billion दा जेड़ा हैगा पैकेज वो अपने लोकां नूं दित्ता। कैनेडा दे विच इवन उत्थों दी सरकार ने अपने स्टूडेंट्स नूं भी जेड़ा $1500 Canadian और क्योंकि वो नौकरी नहीं कर सकन दे, पढ़ाई दे नाल नाल जेड़े नौकरी करदे सी उन्हां नूं $1500 महीने दा दे रही है उस अपने कनेडा दी सरकार। हर सरकार ने वर्ल्ड ओवर हर सरकार ने अपने अपने सूबियां नू, अपने लोकां नू, अपने वसनीकां नू पैकेजेस दिते ने। साडी बदकिस्मती ये है भी साडी कंट्री दे विच असी सवाए थालियां तालियां वजाण तों, दीवे जगाण तों सानू कख नहीं दिता। देखो कोई भी सूबा सरकार, क्योंकि अज जो साडी सरकारां दा इत्थे सिस्टम है
ਉਹ ਸਿਸਟਮ ਦੇ ਵਿੱਚ ਸਰਕਾਰ ਲੋਕਲ ਜਿਹੜੀ ਸਟੇਟ ਹੈ ਉਹਦੇ ਕੋਲੋਂ ਆਪਣਾ ਜਿਹੜੇ ਨੇ ਸੋਰਸ ਆਫ ਇਨਕਮ ਬਹੁਤ ਘੱਟ ਨੇ ਔਰ ਸਾਰਾ ਕੁਝ ਅਸੀਂ ਸੈਂਟਰ ਕੋਲੋਂ ਜੀਡੀਪੀ ਤੇ ਰਾਹੀਂ ਅਸੀਂ ਵਾਪਸ ਸਾਡੀਆਂ ਸੂਬਿਆਂ ਨੂੰ ਮਿਲਦੀ ਹੈ ਅਸੀਂ ਬਾਰ-ਬਾਰ ਸਮੇਂ ਸਿਰ ਕੈਪਟਨ ਅਮਰਿੰਦਰ ਸਿੰਘ ਨੇ ਜੇਕਰ ਉਹਨਾਂ ਨੂੰ ਲਿਖਿਆ ਉਹਨਾਂ ਨੇ ਜੀ ਕਮੇਟੀ ਬਣਾਈ ਹੈ ਡਾਕਟਰ ਮੁੰਟੇਕ ਸਿੰਘ ਆਲੂਵਾਲੀਆ ਥੱਲੇ ਉਹਦਾ ਕਾਰਨ ਇਹ ਸੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੂੰ ਪਤਾ ਸੀ ਵੀ ਅਸੀਂ ਮਹੀਨਾ ਤੇ ਇੱਕ ਚੱਲ ਸਕਦੇ ਹਾਂ ਪਰ ਉਸ ਤੋਂ ਬਾਅਦ ਪੰਜਾਬ ਨੂੰ ਪੈਰਾਂ ਸਿਰ ਆਉਣ ਲਈ ਸਾਨੂੰ ਕੁਝ ਨਾ ਕੁਝ ਆਪਣਾ ਸਿਸਟਮ ਆਪਣੀ ਪਾਲਿਸੀ ਬਣਾਉਣੀ ਪਏਗੀ ਠੀਕ ਹੈ ਭਾਈ ਸਾਹਿਬ ਤੁਸੀਂ ਬੜੇ ਆਪਣੇ ਪੁਆਇੰਟ ਰੱਖਦੇ ਆ ਤੁਸੀਂ ਇੱਕ ਵੱਡਾ ਪੁਆਇੰਟ ਸਾਡੇ ਸਾਹਮਣੇ ਰੱਖਿਆ ਕਿ ਸੂਬੇ ਦੇ ਕੋਲੇ ਆਪਦੇ ਇੰਨੇ ਸਰੋਤ ਨਹੀਂ ਹੁੰਦੇ ਕਿ ਬਾਇਓ ਸਾਹਿਬ ਸੂਬੇ ਕੋਲ ਸਰੋਤ ਕਿੰਨੇ ਹੈਗੇ ਆ ਇਹ ਸਵਾਲ ਆਪਣੇ ਵਿੱਚ ਬਹੁਤ ਵੱਡਾ ਹੈਗਾ ਕਿ ਸੂਬੇ ਕੋਲ ਸਰੋਤ ਇੰਨੇ ਹੈਗੇ ਆ ਪਰ ਉਹਨਾਂ ਦਾ ਮਾਲੀਆ ਸੂਬਾ ਇਕੱਠਾ ਨਹੀਂ ਕਰ ਪਾ ਰਿਹਾ ਇਸ ਸਵਾਲ ਦੇ ਵਿਚਾਲੇ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ ਹਾਂਜੀ 88% ਜਿਹੜੀ ਸਾਡੀ ਫਾਈਨੈਂਸ਼ੀਅਲ ਪੋਜੀਸ਼ਨ ਬਿਲਕੁਲ ਸਰ ਅਪ੍ਰੈਲ ਮਹੀਨੇ ਤੁਸੀਂ ਕਹਿ ਰਹੇ ਹੋ ਆਮਦਨ ਨੂੰ ਘਾਟਾ ਪਿਆ 88%, ਬਿਲਕੁਲ ਠੀਕ ਹੈ ਤੁਸੀਂ ਕਹਿ ਰਹੇ ਹੋ ਆਂਕੜੇ ਦੇ ਰਹੇ ਹੋ ਤੁਸੀਂ ਸੂਰ ਸਾਹਿਬ ਕੋਈ ਐਗਜ਼ਿਟ ਪਲਾਨ ਐਗਜ਼ਿਟ ਸਟ੍ਰੈਟਜੀ ਕੋਈ ਹੈ ਕੇਂਦਰ ਸਰਕਾਰ ਦੀ ਸੂਬਾ ਸਰਕਾਰਾਂ ਵਾਰ ਵਾਰ ਇਹ ਡਿਮਾਂਡ ਕਰਦੀਆਂ ਵੀ ਸੂਰ ਸਾਹਿਬ ਤੁਸੀਂ ਪਲਾਨ ਅੱਗੇ ਰੱਖ ਦਿਓ ਨਾ ਕਿਉਂ ਨਹੀਂ ਰੱਖਦੇ ਪਏ ਕਿਉਂ ਇਹ ਲੋਕ ਸਿਆਸਤ ਕਰਦੇ ਪਏ ਆ ਇਸ ਤਰ੍ਹਾਂ ਕੇ ਪੀ ਜੀ ਅਸੀਂ ਪੰਜਾਬ ਦੇ ਵੀ ਨਿਵਾਸੀ ਹਾਂ ਤੇ ਹਿੰਦੁਸਤਾਨ ਦੇ ਵੀ ਨਿਵਾਸੀ ਹਾਂ ਜਿਵੇਂ ਬਾਜਵਾ ਸਾਹਿਬ ਨੇ ਕਿਹਾ ਪੰਜਾਬ ਦੀ ਮਾਲੀ ਹਾਲਤ ਬੜੀ ਮਾੜੀ ਆ ਤੇ ਸੂਬਿਆਂ ਨਾਲ ਮਿਲ ਕੇ ਸੈਂਟਰ ਸਰਕਾਰ ਬਣਦੀ ਆ ਤੇ ਸੈਂਟਰ ਸਰਕਾਰ ਤੇ ਵੀ ਲਾਇਬਿਲਟੀਜ਼ ਬਹੁਤ ਹੈਗੀਆਂ ਤੁਹਾਨੂੰ ਪਤਾ ਹੀ ਆ ਰੇਲ ਆ ਹਵਾਈ ਸੇਵਾ ਆ ਹੋਰ ਸਾਰੀਆਂ ਚੀਜ਼ਾਂ ਆਫਟਰ ਰੈਵਨਿਊ ਜਿਹੜਾ ਕੁਛ ਸੈਂਟਰ ਲਿਸਟ ਦਾ ਇਕੱਠਾ ਹੁੰਦਾ ਕੁਛ ਸਟੇਟ ਲਿਸਟ ਦਾ ਇਕੱਠਾ ਹੁੰਦਾ ਜਿਉਂ ਹੀ ਇਹ ਲੋਕਡਾਊਨ ਸ਼ੁਰੂ ਹੋਇਆ ਸੈਂਟਰ ਸਰਕਾਰ ਨੇ ਆਪਣਾ ਖਜ਼ਾਨਾ ਖੋਲ ਦਿੱਤਾ ਬਹੁਤ ਸਾਰੇ ਐਸੇ ਫੰਡ ਸਾਹਿਬ ਜੀਡੀਪੀ ਦਾ ਕਿੰਨੀ ਫੀਸਦੀ ਦਿੱਤਾ ਜੀਡੀਪੀ ਦਾ ਕਿੰਨੇ ਫੀਸਦੀ ਦਿੱਤਾ ਨਹੀਂ ਜੀਡੀਪੀ ਦਾ ਕਿੰਨੇ ਫੀਸਦੀ ਦਾ ਮੈਂ ਬਾਅਦ ਚ ਆਉਂਦਾ ਆ ਹਾਲੇ ਤੱਕ ਤਾਂ ਲੋਕਡਾਊਨ ਚੱਲ ਰਿਹਾ ਨਾ ਮੈਂ ਇਹ ਦੱਸਣਾ ਚਾਹੁੰਦਾ ਕਿ ਹਰ ਮੱਦ ਦੇ ਵਿੱਚ ਪੈਸੇ ਪਾ ਦਿੱਤੇ ਸਭ ਤੋਂ ਜ਼ਰੂਰੀ ਹੁੰਦਾ ਰਾਸ਼ਨ ਰਾਸ਼ਨ ਵਾਸਤੇ ਡਿਜ਼ਾਸਟਰ ਮੈਨੇਜਮੈਂਟ ਫੰਡ ਜਿਹੜਾ ਹੈਗਾ ਉਹ ਕਹਿਤਾ ਤੁਸੀਂ ਯੂਜ਼ ਕਰ ਲਓ ਤੇ ਕਣਕ ਜਿਹੜੀ ਹੈਗੀ 3 ਮਹੀਨੇ ਦੀ 5 ਕਿਲੋ ਦਾਲ ਪਰ ਮਹੀਨਾ ਦਾਲ 1 ਕਿਲੋ ਪਰ ਮਹੀਨਾ ਉਹ ਰਾਸ਼ਨ ਦੇ ਦਿੱਤਾ ਸੂਸਾਬ ਆਪਾਂ ਜੇ ਰਾਸ਼ਨ ਤੇ ਡਿਬੇਟ ਕਰਨੀ ਹੈ ਤਾਂ ਮੈਨੂੰ ਦੱਸ ਦੋ ਫਿਰ ਰਾਸ਼ਨ ਤੇ ਕਰ ਲੈਣੇ ਆਪਾਂ ਰਾਜਨੀਤੀ ਰਾਜਨੀਤੀ ਸਾਰੀ ਹੋ ਰਹੀ ਆ ਸਟੇਟ ਸਰਕਾਰ ਦੱਸ ਦੇਵੇ ਇਹਨਾਂ ਨੇ ਹੁਣ ਤੱਕ ਆਪਣੇ ਪੱਲੇ ਉਠਾਇਆ ਸੈਂਟਰ ਨੇ ਜੋ ਰਿਲੀਫ ਸੀਗੀਆਂ ਉਹ ਸਾਰੀਆਂ ਭੇਜ ਦਿੱਤੀਆਂ ਮੈਂ ਨਹੀਂ ਕਹਿੰਦਾ ਨਹੀਂ ਮਿਲਣਾ ਚਾਹੀਦਾ ਪਰ ਇਕੱਲੇ ਪੰਜਾਬ ਦਾ ਮਸਲਾ ਨਹੀਂ ਇੱਥੇ ਜਿਹੜਾ ਫੈਸਲਾ ਹੋਣਾ ਉਹ ਸਾਰੇ ਸੂਬਿਆਂ ਦਾ ਕਿਉਂਕਿ ਇੰਟਰਨੈਸ਼ਨਲੀ ਇਹ ਪ੍ਰੋਬਲਮ ਹੈ ਇੱਕ ਵੀ ਸੂਸਾ ਮੈਂ ਤੁਸੀਂ ਮੇਰੇ ਵੱਡੇ ਭਰਾ ਹੋ ਬਾਇਓ ਸਾਹਿਬ 1 ਮਿੰਟ ਮੈਨੂੰ ਇੱਕ ਕੋਈ ਬਾਇਓ ਸਾਹਿਬ 1 ਮਿੰਟ ਪਲੀਜ਼ ਇਹਦਾ ਦਰਸ਼ਕਾਂ ਨੂੰ ਕੋਈ ਸਮਝ ਨਹੀਂ ਆਊਗਾ ਪੰਜਾਬ ਹਿੱਟ ਹੋਇਆ ਹੋਵੇ ਨਾ ਫਿਰ ਤਾਂ ਕੈਪਟਨ ਸਾਹਿਬ ਕਹਿਣ ਸੀ ਸਾਨੂੰ ਪੈਕੇਜ ਦਿਓ ਬ੍ਰੇਕ ਤੋਂ ਵਾਪਸ ਆਊਗਾ ਕੌਣ ਮੈਂ ਆ ਰਿਹਾ ਸਰ ਵਾਪਸ ਆ ਰਿਹਾ
कौन हाथ खड़े करता पिया जा किसी के हाथों में कुछ नहीं है। सवाल यह है सूबा सरकार को कुछ नहीं है या केंद्र सरकार को कुछ नहीं है गा प्लान कौन दसेगा। सूबा सरकार ने हुण तक की किया वो आपके बारे कदों दसणगे। जिहड़ा डिजास्टर फंड की गल हो रही है उस खजाने बारे कौन कौन हिसाब किताब दूगा। तो ये राशन की गल हो रही है राशन का हिसाब किताब कौन दूगा। ये सारी राजनीति तो नहीं सिर्फ हो रही रणनीति विचाले कोई है की है मोदी तो कैप्टन कड़ी रणनीति पालते ब्रेक तो वापस आके फिर पूछूंगा जरूर। सवाल असं ये पूछ रहे हैं कि केंद्र सरकार की मदद तो बिना पंजाब का अर्थचारा ली तो नहीं आ सकता। सूद साहब तुम सर अपनी गल भी पूरी कर लो तो मेरा एक सवाल भी ना ले लो। तुम पंजाब तो हिसाब मंगते पे हो पंजाब का हिसाब मंगना जब का हिसाब भी देना सर। सूद साहब मैं अपना हिसाब दे रहा सी एपी जी मैं अपना हिसाब देने लगा तुम मैं कहता ना गल बोलो जी बोलो बोलो सर बोलो। 6 तरीक ट्वीट किया है पासवान जी ने जो साडे फूड मिनिस्टर है कि थानू 700 करोड़ रुपए की कनक दाल भेज दिती पंजाब वास्ते ते तुसी ओहदे विचों 1% ने बंडी 70,725 टन राशन भेजा ते बंडिया किन्ना 668 टन ते ਉਹ ਤੁਸੀਂ ਅਪ੍ਰੈਲ ਦਾ ਸਾਰਾ ਜਿਹੜਾ ਲੋਕਾਂ ਨੂੰ ਜਾਣਾ ਸੀ ਉਹਦਾ ਸਵਾਲ ਇੰਨਾ ਆ ਜਿਹਦਾ ਤੁਸੀਂ ਜਿਹੜਾ ਅੱਜ ਦਾ ਪੁਆਇੰਟ ਰੱਖਿਆ ਸਭ ਤੋਂ ਵਧੀਆ ਕਿ ਰਣਨੀਤੀ ਆ ਕਿ ਰਾਜਨੀਤੀ ਆ ਜਿਹੜਾ ਜਿਹੜੀ ਚੀਜ਼ਾਂ ਤੁਹਾਡੇ ਕੋਲ ਆਈਆਂ ਉਹਦਾ ਤੁਸੀਂ ਕੀ ਕੀਤਾ ਇਕੱਲਾ ਮੰਗਣਾ ਹੀ ਆ ਕਿ ਕੁਛ ਕਰਨਾ ਵੀ ਆ। ਅੱਜ ਤੱਕ ਪੰਜਾਬ ਦੀ ਸਰਕਾਰ ਦਾ ਕੋਈ ਇਨੀਸ਼ੀਏਟਿਵ ਨਹੀਂ ਆ ਇਹ ਦੱਸਣ ਵੀ ਅਸੀਂ ਆਪਣੇ ਬਲਬੂਤੇ ਤੇ ਆਪਣੇ ਪੱਲਿਓਂ ਆਪਣੀ ਸੂਝ ਬੂਝ ਨਾਲ ਅਸੀਂ ਕੀ ਪਲੈਨਿੰਗ ਬਣਾਈ ਆ। ਦੇਖੋ ਪੰਜਾਬ ਵਾਕਈ ਬਹੁਤ ਬੁਰੇ ਹਾਲਤ 'ਚ ਚਲੇ ਜਾਏਗਾ। ਅੱਜ ਸਾਡੇ ਮਾਈਗ੍ਰੈਂਟ ਲੇਬਰ ਜਿਹੜੀ ਜਾ ਰਹੀ ਆ ਉਹਦੇ ਬਾਰੇ ਇਹਨਾਂ ਦੀ ਕੀ ਪਾਲਿਸੀ ਸੀ? ਇਹਨਾਂ ਦੀ ਕੋਈ ਪਾਲਿਸੀ ਨਹੀਂ ਸੀ। ਫਟਾਫਟ ਰਜਿਸਟ੍ਰੇਸ਼ਨਾਂ ਕਰਨੀਆਂ ਸ਼ੁਰੂ ਕਰਤੀਆਂ। ਇੱਕ ਦਿਨ 'ਚ 10 ਲੱਖ ਬੰਦਾ ਕਹਿੰਦਾ ਬਾਹਰਲਾ ਮਾਈਗ੍ਰੈਂਟ ਲੇਬਰ ਕਹਿੰਦਾ ਮੈਂ ਜਾਣਾ ਤੇ ਪੰਜਾਬ ਤਾਂ ਖਾਲੀ ਹੋ ਜਾਊ। ਝੋਨਾ ਬੀਜਣਾ ਆਪਾਂ ਨੇ, ਇੰਡਸਟਰੀ ਚਲਾਉਣੀ ਆ, ਇੰਡਸਟਰੀ ਚਲਾਉਣ ਨੂੰ ਆਪਾਂ ਕਹਿ ਦਿੱਤਾ ਕਿ ਤੁਸੀਂ ਸ਼ੁਰੂ ਕਰ ਦਿਓ ਹੌਲੀ ਹੌਲੀ ਅੱਧੀ ਸਟਰੈਂਥ ਨਾਲ ਵੰਥਣ ਨਾਲ ਤੇ ਚੇਨ ਤਾਂ ਕੰਪਲੀਟ ਨਹੀਂ ਹੋ ਰਹੀ। ਜਿੱਥੇ ਮਾਲ ਜਾਣਾ ਆ ਉਹ ਟਰਾਂਸਪੋਰਟ ਨਹੀਂ ਚੱਲ ਰਹੀ, ਜਿੱਥੋਂ ਮਾਲ ਆਉਣਾ ਆ ਉਹ ਨਹੀਂ ਚੱਲ ਰਹੀ। ਸੂ ਸਾਹਿਬ ਵੰਡ ਕੀਤੀ ਹੈ ਸੂਦ ਸਾਹਿਬ, ਕੇਂਦਰ ਸਰਕਾਰ ਸੂਬਿਆਂ ਨੂੰ ਕੀ ਦੇ ਰਹੀ ਹੈ ਸਰ? ਸੂਬਿਆਂ ਦੇ ਵਿੱਚ ਕੇਂਦਰ ਸਰਕਾਰ ਨੇ 3535 ਕਰੋੜ ਰੁਪਇਆ ਇਹਨਾਂ ਦਾ ਜਿਹੜਾ ਸੀਗਾ ਡੈਵੋਲੂਸ਼ਨ ਟੈਕਸ਼ਨ ਡੈਫੀਸਿਟ ਉਹ ਸਾਰੇ ਪਾ ਦਿੱਤੇ ਆ। जवाब नहीं है ना दो सर, कोई दिक्कत नहीं। केंद्र ने मेरा एक सवाल है सूद साहब, मेरा एक सवाल है, मेरा एक सवाल है सूद साहब, मेरे वड्डे भरा नूं एक सवाल है। ताडी सेंटर दी सरकार है, मोदी साहब प्राइम मिनिस्टर ने जिदा बाकी देशां ने पैकेजेस दिते ने, जिदा मैं तुहानूं दस्सिया वी अमरीका ने 2.3 ट्रिलियन अपने लोगां लई पैकेज दिता है। वह अपने वसनीकां नूं $1200 जिहड़ा हर महीने उहनां दे खाते च पांदा है। अपनी सरकार ने अपने लोगां दे वास्ते इंडस्ट्री वास्ते, देखो आफ्टरऑल सूबिआं नूं, मेरी एक गल सुन लो, तुसी माई बाप हो, बाप ने बच्चों का ख्याल रखना है। जे तुसी नहीं ख्याल रखो तुसी कह दो भी जी असी साडियां बाहां खड़ियां असी दे। मैं तुहानूं एक होर सवाल करदा, मेरी एक गल सुनो सूद साहब, मेरा सवाल है ताडी सरकार नूं 5 साल पहले ते तकरीबन 2 साल होण 7 साल हो गए आ ते ताडे मोदी साहब ने पेट्रोल ते डीजल ते 15 लाख करोड़ रुपया उन्होंने कमाया, 15 लाख करोड़ रुपया। तो की गल उन्हों का फर्ज नहीं बनता भी सूबिया कमाई वेले सेंटर कमाए तो सूबिया देने वेले कुछ ना दे? एक मिनट मैं तुहाडा, मेरी गल सुन लो पूरी, तुसी गल कर ली, मैं तुहानू टोकिया नहीं। पाकिस्तान वर्गा देश, पाकिस्तान वर्गा देश उन्होंने आ महीने के 45 रुपये डीजल प्रति लीटर 27 रुपये पेट्रोल प्रति लीटर सस्ता किया लोगों को क्या। और डीसीज नू इमरान खान जी ने हदायत की भी सारिया कमोडिटीज, क्योंकि जे पेट्रोल डीजल घटता है तो सारिया कमोडिटीज नू भी घटाओ और अपने जो रेट्स ने कमोडिटीज से थले लेके आओ। भाई साहब पाकिस्तान वर्गा, ठीक है भाई साहब तुम सवाल कर लिया सर, गरीब देश कर सकते सवाल कर लिया। सूद साहब ठीक है, सूद साहब जवाब दे दो सर।
इस तरह है बाजवा साहब गल कर रहे हैं बहुत डिवेल्प कंट्रीज दी उन्होंने ये भी नहीं देखा भी गरीब पाकिस्तान डिवेल्प कंट्री है दसो उत्थे कोई सब्सिडी मेरी गल सुन लो जी हुण टप कोणा उत्थे कोई सब्सिडीज नहीं है उत्थे कोई राशन सस्ता नहीं है इत्थे जिन्ने भी साडी प्लानिंग बनती है गरीब ते अमीर दी बखरे रख के बनती है डिवेलपिंग कंट्री आ ये कहना बहुत सौखा आ जे दो तीन देशों का दो तीन गल्लां दा सिर्फ एग्जाम्पल दे के ना गल कवर नहीं हो सकती मैं वर्ल्ड ओवर दी गल कर रहा मैं तो ਤੁਹਾਨੂੰ ਦੋ ਦੇਸ਼ਾਂ ਦਾ ਦੱਸਿਆ ਵਰਲਡ ਓਵਰ ਅਮਰੀਕਾ ਤੇ ਕੈਨੇਡਾ ਨਾਲ ਆਪਾਂ ਹਾਲੇ ਤੱਕ ਮੈਚ ਨਹੀਂ ਕਰ ਸਕਦੇ ਸੂਸਾ ਇੱਕ ਮਿੰਟ ਪਲੀਜ਼ ਨਹੀਂ ਕਰ ਸਕਦੇ ਇੱਕ ਮਿੰਟ ਬਾਇਆ ਸਾਹਿਬ ਸੂਸਾ ਪਲੀਜ਼ ਨਹੀਂ ਖਾਲੀ ਪੈਸੇ ਕਮਾ ਸਕਦੇ ਆ ਲੋਕਾਂ ਨੇ ਪੈਸੇ ਕਮਾ ਸਕਦੇ ਦੇਣਾ ਕੁਝ ਨਹੀਂ ਸਾਰੇ ਚਾਹੇ ਤੁਹਾਡੀ ਸਰਕਾਰ ਰਹੀ ਚਾਹੇ ਸਾਡੇ ਰਹੀ ਸਾਡੇ ਸਾਰੇ ਪਲੈਨਿੰਗ ਗਰੀਬ ਲੋਕਾਂ ਵਾਸਤੇ ਆ जवाब दे सकते हो तुसी सर फिर 5 ट्रिलियन दे सुपने क्यों दिखाने हो तुसी जे वर्ल्ड ओवर दी तुसी उहदे नाल मैच नहीं करते जे उन्होंने आंकड़े दसे है तुसी क्यों नहीं दसते भाई जीडीपी का किन्ने फीसद दिता तुसी सूबियां नूं सूस साहब हाँ जी तुसी क्यों क्यों नहीं सीधा जवाब दे पा रहे मैं इन्हां तों वी लाऊंगा जवाब सर इन्हां तों वी जवाब पूछा जाऊगा जिहड़ा 88% मालिया घाटा कहिंदे ना सर इन्हां इन्हां दे की गलती ओह वी पुछांगे जरूर सूस साहब तुसीं बोलो पहलां केपी जी हाले लॉकडाउन चल रहा इन्हां दी तां हाले चिट्ठी गई आ तुहाडी प्लानिंग की आ मैं कहना चाहना जदों कोई प्लानिंग पुछदा ना आपां सब सांझे सारे तौर ते जिम्मेवार आ पूरे जनता लई तां तुसीं अपने सुझाव भी दिओ सुझाव 40 दिनां च हथ खड़े हो गए साडियां सरकारां दे इह सवाल पुछ रहे आं सर मैं 40 दिनों से सूबा सरकार ने भी हथ खड़े करते सेंटर भी हथ खड़े कर रही है सर जनता की जवाब दोगे सिर्फ राशन से राजनीति कर दे सारे लोग नहीं सर वंडिया तुसी भी नहीं है सर बाया साहब तुसी भी नहीं वंडिया राशन जमीन ते जाके देखो बाया साहब जमीन ते जाके देखो राशन तुसी भी नहीं वंडिया नहीं सर इदा ना करो प्लीज बाया साहब लोग बड़े सियाने हैं पंजाब दे मेरी एक गल सुन लो केपी जी आई डिफर ऑन दिस पॉइंट तुसी पहले इन्हां दी सुन लो मैं तुहानू राशन दे जवाब देना ठीक है सर मैं राशन दे जवाब देना शुरू करता पंजाब च बखरी की गल आ भाई पैकेज मंगना शुरू करता तुसी आप कुछ करो ना जेड़ा उपरों ना जांदा उपरों चीज आंदी सीधा जेड़ा पैसे पाने सी सेंटर गवर्नमेंट ने सारे पा दित्ते आ केड़े पा 21000 रुपया सीधा पाता किसान नु पाता विधवावां नु पाता हैंडीकैप नु सीनियर सिटीजन नु पाता जवाब दे सकते हो सर तुसी कोविड-19 दे लई केंद्र सरकार ने पंजाब नूं की दित्ता ए सिंपल जिहा जवाब दे दो सर जे है सकदा दे सकदे हो तां मैं दस रहा जी 21000 करोड़ रुपया जिहड़ा सीगा ओहदे तकरीबन 21000 करोड़ सीधा पंजाबियां दे खाते च आया अलग अलग सीमा च सर मैं कोविड-19 ना पूछ रहा सर सूद साहब कोविड-19 हां मेरे को डिटेल आ कोविड-19 बाकी 35 करोड़ ਇਹਨਾਂ ਦਾ ਟੈਕਸਾਂ ਦਾ ਜਿਹੜੇ ਸੀਗੇ ਕੋਈ ਉਹ ਸਾਰੇ ਅਦਾ ਕਰਤੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਤਾਂ ਸਿਰਫ ਆਪਣੀ ਫੋਟੋ ਛਾਪੀ ਆ ਬੈਗਾ ਤੇ ਚਲੋ ਠੀਕ ਠੀਕ ਹੈ ਸਰ ਸੂਦ ਸਾਹਿਬ ਠੀਕ ਹੈ ਸਰ ਨਹੀਂ ਸੂਦ ਸਾਹਿਬ ਕੋ ਜਵਾਬ ਕੋਈ ਨਹੀਂ ਹੈ ਸੂਦ ਸਾਹਿਬ ਕੋ ਜਵਾਬ ਨਹੀਂ ਸਾਡੇ ਨੇ ਕਬਜ਼ੇ ਚ ਨਾਜ ਲਿਆ ਫੋਟੋ ਆਪਣੀ ਲਾਈ ਹੋਰ ਕੁਝ ਨਹੀਂ ਕੀਤਾ ਇਹਨਾਂ ਨੇ ਜਨਾਬ ਚਲੋ ਸੂਦ ਸਾਹਿਬ ਮੇਰੀ ਇਹ ਗੱਲ ਮੇਰੀ ਗੱਲ ਤੁਸੀਂ ਮੇਰਾ ਜਵਾਬ ਦੇ ਦਿਓ ਮੈਂ ਦੇਣਾ ਤੁਸੀਂ ਗੱਲ ਕਰੋ ਜਿਹੜਾ ਅਨਾਜ ਆਇਆ 70000 ਟਨ ਉਹ ਤੁਸੀਂ ਵੰਡ ਦਿੱਤਾ 668 ਟਨ ਵੰਡਿਆ ਸਾਰਾ 6 ਤਰੀਕ ਤੱਕ ਸ਼ਾਮ ਤੱਕ ਸਰ ਮੈਂ ਦੋਨੋਂ ਨੁਮਾਇੰਦਿਆਂ ਨੂੰ ਵਾਰ-ਵਾਰ ਤਾਕੀਦ ਕਰ ਰਿਹਾ ਇੱਕ ਮਿੰਟ ਪਲੀਜ਼ ਜੇ ਰਾਸ਼ਨ ਤੁਸੀਂ ਵੰਡ ਰਹੇ ਹੋ ਜਾਂ ਨਹੀਂ ਵੰਡ ਰਹੇ ਤੁਸੀਂ ਕੋਈ ਆਸਾਨ ਨਹੀਂ ਕਰ ਰਹੇ ਸਰ ਪਹਿਲੀ ਗੱਲ ਤਾਂ ਇਹ ਉਹ ਲੋਕਾਂ ਦੇ ਟੈਕਸਪੇਅਰ ਦਾ ਪੈਸਾ ਸਾਰੇ ਲੋਕ ਟੈਕਸ ਭਰਦੇ ਆ ਉਹਨਾਂ ਦਾ ਪੈਸਾ ਸਰ ਤੁਸੀਂ ਉਹਨਾਂ ਨੂੰ ਰਾਸ਼ਨ ਦੇ ਰਹੇ ਹੋ ਤਾਂ ਕੋਈ ਆਸਾਨ ਨਹੀਂ ਕਰਦੇ ਪਏ ਬਹੁਤ ਬਹੁਤ ਸਿੱਧੀ ਗੱਲ ਇੱਕ ਮਿੰਟ ਪਲੀਜ਼ ਬਾਇਆ ਸਾਹਿਬ ਮੈਨੂੰ ਗੱਲ ਪੂਰੀ ਕਰ ਲੈਣ ਦਿਓ ਪਲੀਜ਼ ਪਲੀਜ਼ ਇਹ ਸਿਰਫ ਰਾਸ਼ਨ ਤੇ ਰਾਜਨੀਤੀ ਕਰ ਰਹੇ ਹੋ ਤੁਸੀਂ ਸਾਰੇ ਲੋਕ ਸਵਾਲ ਬੜੇ ਮਹੱਤਵਪੂਰਨ ਆ ਜਿਨ੍ਹਾਂ ਸਵਾਲਾਂ ਨੂੰ ਤੁਸੀਂ ਪਾਸ ਔਨ ਕਰਦੇ ਪਏ ਹੋ ਜਵਾਬ ਨਹੀਂ ਦੇ ਰਹੇ ਸਰ ਮੇਰੀ ਫਿਰ ਕੋਸ਼ਿਸ਼ ਹੈ ਮੈਂ ਦੁਬਾਰਾ ਫਿਰ ਪੁੱਛੂੰਗਾ ਸਰ ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ ਤੁਸੀਂ ਥੋੜਾ ਸੋਚ ਲਿਓ ਵੀ ਤੁਹਾਡੇ ਕੋਲ ਜਵਾਬ ਕੀ ਹੈਗਾ ਤੇ ਜਵਾਬ ਦੇਣਾ ਕੀ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਇੱਕੋ ਪੁੱਛਿਆ ਜਾਵੇਗਾ ਰਣਨੀਤੀ ਦੇ ਬਹਾਨੇ ਰਾਜਨੀਤੀ ਤਾਂ ਨਹੀਂ ਹੋ ਰਹੀ ਜਾਂ ਰਾਜਨੀਤੀ ਦੇ ਵਿਚਾਲੇ ਕੁਝ ਹੋਰ ਵੀ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਫਿਰ ਪਾਲਸੀ ਪੁੱਛ ਰਹੇ ਆ
कि केंद्र सरकार की मदद तो बिना पंजाब का अर्थचारा लीते नहीं आ सकता। बायो साहब बहुत संजीदगी मैं जवाब चाहिए सर थोड़ा, तुम जो एक किया कि अप्रैल महीने 88% का मालिया तुहानू घाटा पिया नुकसान होया आमदन दे विच, बायो साहब एक महीना लॉकडाउन के विचाले जो 88% मालिया घटता है तो सारे का मतलब की है? एक गल होर तुसी कहा सीगा कि पंजाब कोले जिन्ने स्रोत है कि उस मुताबक ही कमाई होगी। सर सवाल यह हैगा पंजाब कोले स्रोतों की घाट नहीं हैगा, शायद नीयत की घाट हैगी कि असी उन्हां तों मालिया कलैक्ट नहीं करते पा रहे, कलैक्ट नहीं कर पा रहे क्योंकि साडे इत्थे माफिया राज हैगा। विरोधी तुहाडे ते इल्जाम लाउंदे आ, बायो साहब इहदा जवाब दे दो प्लीज़। देखो केपी जी, इल्जाम लाना बड़ा सौखा है। पहली गल तो मैं सूद साहब की गल का जवाब दिना, इन्होंने एक गल की भी जी असी राशन भेजा तो इन्हें राशन नहीं वंडिया। सारे पंजाब मैनू कोई एक जगह दस दो जिसे किसी पिंड किसी लोगों के आया हो भी अं मर गए जी सानू राशन नहीं आया। पंजाब सरकार राशन वंडी, सेंटर का राशन दाल साढ़े मंत्री ने, एक मिनट, साढ़े मंत्री ने हुण कहा भी दाल होन आईयां ने, असी आटा अड कनक अड ते दाल अड नहीं देनी, असी कठे जो जाए किसी जरूरतमंद को तो कठी जी जानी चाहिए है। सो असी कोई ये नहीं है भी जेड़ा साढ़े सारे पंजाब दे विच एक मैनू घर वो दिखा दो जिथे जिन्होंने कहा भी सानू राशन नहीं दिता गया। नंबर दो हुण के पी जी तुसी गल करते हो भी राजनीति या रणनीति या माफिया राज दी, मैं एक गल करना। देखो जदों कोरोना वायरस आया वर्ल्ड ओवर हर कंट्री ने अपनी अपनी तौफीक अपनी समझ दे नाल उन्होंने सारे ने अपनी तरकीबां बनाईयां। अमेरिका ने बनाई, कैनेडा ने बनाई, ऑस्ट्रेलिया ने बनाई, चाइना ने बनाई, हर कंट्री ने बनाई, जर्मनी ने बनाई, इटली ने बनाई, स्पेन ने बनाई। इंडिया उन्होंने बराबर का देश है। मैं इन्हों अगे भी तुम्हें दसिया भी जे असी पेट्रोल डीजल चो 15 लाख करोड़ साढ़े को पिया तो की गल असी पैकेज के तौर असी कि लेके जाना है ₹88% चले गए थले असी कितों पैसे कितों लेके आईए। देखो ये समय, मेरी गल सुन लो, ये समय है साडे बाप ने बच्चों का ख्याल रखना है, सेंटर ने स्टेट का ख्याल रखना है, स्टेट मस्ट कम आउट विद अ पैकेज, स्टेट सेंटर मस्ट कम आउट विद अ पैकेज। ताकि देखो हुण मैं तुहानू एक गल दसना, प्राइम मिनिस्टर साहब ने अपील की सारिआं नू भी तुसी इंडस्ट्रियलिस्टां नू भी की दूजे लोगों नू भी की भी जिहड़े तुहाडे काम करदे ने कामे ने उहनां नू तुसी सैलरी जरूर देनी, उहनां दी सैलरी नहीं रोकनी। सारिआं ने सैलरी दित्ती। कल दी तारे टीवी ते खबर आ रही सी, ਉਹ ਬੰਦੇ ਕਹਿੰਦੇ ਜੀ ਵੀ ਸਾਨੂੰ ਜੇਲ ਜਾਣਾ ਮਨਜ਼ੂਰ ਹੈ, ਸਾਨੂੰ ਅਸੀਂ ਸੈਲਰੀ ਕਿੱਥੋਂ, ਜਦੋਂ ਸਾਡੀਆਂ ਫੈਕਟਰੀਆਂ ਬੰਦ ਨੇ, ਜਦੋਂ ਸਾਡਾ ਸਾਰਾ ਕਾਰੋਬਾਰ ਬੰਦ ਹੈ, ਤੇ ਅਸੀਂ ਕਿੱਥੋਂ ਤੁਹਾਨੂੰ ਪੈਸੇ ਦੇ ਦਈਏ, ਕਿੱਥੋਂ ਅਸੀਂ ਉਹ ਆਪਣਾ ਗਾਹ ਸੈਲਰੀ ਦੇ ਦਈਏ। ਸੋ ਵਕਤ ਆ ਗਿਆ। ਦੇਖੋ ਹਮੇਸ਼ਾ ਹਰ ਕੰਟਰੀ ਨੂੰ ਹਰ ਸਰਕਾਰ ਨੂੰ ਆਪਣੇ ਸੂਬਿਆਂ ਬਾਰੇ ਸੋਚਣਾ ਪਊਗਾ। ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਹੈ, ਠੀਕ ਠੀਕ ਹੈ ਸਰ, ਇਹਦੇ ਵਿੱਚ ਕੋਈ ਰਾਜਨੀਤੀ ਨਹੀਂ। ਕੰਟਰੀ ਦਾ ਪੈਸਾ ਹੈ, ਟੈਕਸ ਪੇਅਰਸ ਦਾ ਪੈਸਾ ਹੈ, ਔਰ ਟੈਕਸ ਪੇਅਰਸ ਦਾ ਜਿਹੜਾ ਪੈਸਾ ਹੈ ਡਾਊਨ ਦਾ ਲਾਈਨ ਸਟੇਟਸ ਨੂੰ ਜਾਣਾ ਚਾਹੀਦਾ ਹੈ। ਇਹ ਹੋਰ ਕਿਹੜਾ ਸਮਾਂ ਹੈ? ਠੀਕ ਹੈ ਬਾਇਓ ਸਾਹਿਬ, ਡਿਜ਼ਾਸਟਰ ਮੈਨੇਜਮੈਂਟ ਫੰਡ ਵਿੱਚੋਂ ਤੁਸੀਂ ਕਿੰਨੇ ਪੈਸੇ ਵਰਤੇ ਆ, ਕਿੰਨਾ ਪੈਸਾ ਤੁਹਾਡੇ ਕੋਲੇ ਪਿਆ, ਇਹ ਵਾਰ-ਵਾਰ ਸਰ ਤੁਹਾਡੇ ਤੋਂ ਸਵਾਲ ਕੀਤਾ ਜਾ ਰਿਹਾ, ਤੁਸੀਂ ਇਹਦਾ ਜਵਾਬ ਕਿਉਂ ਨਹੀਂ ਦਿੰਦੇ? ਦੇਖੋ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਜਿੰਨਾ ਵੀ ਹੈਲਥ ਦੇ ਉੱਤੇ, ਐਜੂਕੇਸ਼ਨ ਦੇ ਉੱਤੇ, ਹਰ ਚੀਜ਼ ਦਾ ਖਿਆਲ ਰੱਖਿਆ ਜਾ ਰਿਹਾ। ਪੈਸੇ ਜਿੰਨੇ ਫੰਡਸ ਆਪਣੇ ਕੋਲ ਹੈਗੇ ਨੇ, ਫੰਡਸ ਦੇ ਹਿਸਾਬ ਨਾਲ ਮੈਂ ਤੁਹਾਨੂੰ तैयार बैठी है, ये आंकड़ा है तुहाडे कोल जां नहीं सर? बायो साहब नहीं, केपी जी मैनूं इन्ना पता है भी 6,000 करोड़ रुपया डिजास्टर मैनेजमेंट फंड विच पिया हैगा, सरकार ने वरतना, सरकार ने कितने लैके नहीं जाना। देखो इहो ही पॉलिसी है, दिस इज वॉट वी आर ट्राइंग टू टैल पीपल भी आने वाले अगले दिनों के अज चीफ मिनिस्टर साहब ने चिट्ठी की लिखी है, चिट्ठी यो लिखी है भी COVID-19 के इस थर्ड पीरियड ऑफ लॉकडाउन के आप एग्जिट कि करना है, जे एग्जिट करना तो साढ़े को की साधन होने चाहिए ने, असी सरकार को सेंटर को की मांग कर रहे हैं, सूबा की मदद करेगा ताकि इंडस्ट्री चले,
ਤੁਹਾਡੀ ਇੰਡਸਟਰੀ ਦੇ ਨਾਲ ਜਿਹੜਾ ਤੁਹਾਡੇ ਬਾਕੀ ਸੈਕਟਰਸ ਨੇ ਉਹ ਵੀ ਨਾਲ ਚੱਲਣ। ਠੀਕ ਹੈ ਸਰ। ਸੂਤ ਸਾਹਿਬ, ਇੱਕ ਸਟੇਟ ਗਵਰਨਮੈਂਟ ਠੀਕ ਹੈ ਸਰ, ਸਟੇਟ ਗਵਰਨਮੈਂਟ ਐਗਜ਼ਿਟ ਸਟ੍ਰੈਟਜੀ ਬਾਰੇ ਪੁੱਛਦੀ ਵੀ ਕੇਂਦਰ ਸਰਕਾਰ ਨੂੰ, ਸਰ ਕੋਈ ਜਵਾਬ ਤਾਂ ਤੁਸੀਂ ਸੋਚਿਆ ਹੋਊਗਾ ਨਾ ਵੀ ਅਸੀਂ 17 ਤੋਂ ਬਾਅਦ ਕੀ ਕਰਨਾ ਹੈਗਾ, ਜਾਂ ਅਸੀਂ ਸੂਬਿਆਂ ਨੂੰ ਸਿਰਫ ਹਨੇਰੇ 'ਚ ਰੱਖਣਾ? ਨਹੀਂ, ਅਜੇ ਤਾਲੀਆਂ ਤੋਂ ਬਾਅਦ ਕੁਝ ਹੋਰ ਵਜਾਣਗੇ। ਆਰੇ ਬਾਈ ਸਾਹਿਬ, ਆਰੇ ਪਲੀਜ਼, ਮੈਂ ਬੇਨਤੀ ਕਰਨਾ ਚਾਹੁੰਦਾ ਜੀ। ਹਾਂਜੀ, ਬੋਲੋ ਬੋਲੋ ਸੂਤ ਸਾਹਿਬ, ਬੋਲੋ। ਬਾਜਵਾ ਸਾਹਿਬ ਨੇ, ਮੈਂ ਬੜੀ ਅਦਬ ਨਾਲ ਕਹਿੰਦਾ ਭਾਈ, ਜਿਹੜਾ ਕਿਹਾ ਨਾ ਭਾਈ ਮੈਨੂੰ ਦੱਸ ਦੇਣ ਕਿਹੜਾ ਪਿੰਡ ਆ, ਤੁਸੀਂ ਵੀ ਕੇ ਪੀ ਜੀ ਆ ਜਾਓ ਤਾਂ ਮੇਰੇ, ਮੈਂ ਕਹਿੰਦਾ ਲੱਭਣਾ ਹੀ ਕੋਈ ਨੀ ਜਿੱਥੇ ਪੈਸੇ ਦਾਣੇ ਦਿੱਤੇ ਹੋਣ। ਪਹਿਲੀ ਗੱਲ ਤਾਂ ਇਹ ਆ, ਏਦਾਂ ਟੀਵੀ ਤੇ ਕਹਿਣਾ ਬਹੁਤ ਸੌਖਾ, ਦੱਸ ਹੀ ਦੋ, ਦੱਸ ਦੋ, ਦੱਸ ਦੋ, ਫੇਰ ਜਾਓ ਫੇਸ ਕਰੋ। ਸੁਣੋ ਮੇਰੀ ਗੱਲ ਸੁਣੋ। ਸਿਮੀਲਰਲੀ ਇਹ ਕਹਿੰਦੇ ਜੀ ਹਸਪਤਾਲਾਂ ਤੇ ਲੱਗ ਗਿਆ, ਮੈਂ ਅਸੀਂ ਇਹਨਾਂ ਨੂੰ ਸਵਾਲ 20 ਵਾਰੀ ਪੁੱਛਿਆ, ਤੁਸੀਂ ਦੱਸੋ ਤੁਸੀਂ ਮੇਰੇ ਹਸਪਤਾਲ 'ਚ ਆ ਜਾਓ, ਜੇ ਤੁਹਾਨੂੰ ਗਲਵਜ਼ ਵੀ ਲੱਗ ਜਾਣ, ਫੇਸ ਕਵਰ ਵੀ ਲੱਭ ਜਾਏ ਕਿਸੇ ਦੇ ਇੰਪਲੋਈ ਦੇ ਜਾਂ ਪੀਪੀਆਈ ਕਿਟ ਲੱਭ ਜਾਏ। ਤੀਕਸ਼ਣ ਸੂਤ ਸਾਹਿਬ, ਇੱਕ ਮਿੰਟ ਪਲੀਜ਼ ਬਾਇਓ ਸਾਹਿਬ, ਤੀਕਸ਼ਣ ਸੂਤ ਸਾਹਿਬ, ਤੀਕਸ਼ਣ ਸੂਤ ਸਾਹਿਬ, ਸੂਤ ਸਾਹਿਬ, ਸੂਤ ਸਾਹਿਬ ਪਲੀਜ਼ ਪਲੀਜ਼ ਸੁਣ ਲਓ ਸਰ। ਸੂਤ ਸਾਹਿਬ, ਆਪਾਂ ਹੁਸ਼ਿਆਰਪੁਰ ਤੇ ਗੁਰਦਾਸਪੁਰ ਦੀ ਰਾਜਨੀਤੀ ਕਰਨੀ ਹੈ ਜਾਂ ਪੰਜਾਬ ਤੇ ਕੇਂਦਰ ਦੀ ਗੱਲ ਕਰਨੀ ਹੈ? ਸੂਤ ਸਾਹਿਬ ਵੱਡੀ ਗੱਲ ਕਰਿਆ ਕਰੋ ਨਾ ਸਰ, ਵੱਡੀ ਗੱਲ ਕਿਉਂ ਨਹੀਂ ਕਰ ਪਾ ਰਹੇ ਤੁਸੀਂ? ਸਰ ਮੈਂ ਹੈ ਹੀ ਕੁਝ ਨਹੀਂ, ਇਹਨਾਂ ਕੋਲ ਪੈਕੇਜ ਹੈ ਹੀ ਕੁਝ ਨਹੀਂ ਜੀ। ਕੇਪੀ ਜੀ ਕਹਿਣ ਨੂੰ ਕੁਝ ਨਹੀਂ, ਕੋਲ ਇੰਨਾ ਪੈਸਾ ਪਹਿਲਾਂ ਹੀ ਆ, ਇਹਨਾਂ ਨੇ ਖਰਚਿਆ ਨਹੀਂ। ਦੂਜੀ ਗੱਲ ਤੇ ਮੈਂ ਆ ਰਿਹਾ ਸਰ, 71 ਕਰੋੜ, ਇੱਕ ਮਿੰਟ, ਖਜ਼ਾਨਾ ਮੰਤਰੀ ਕਹਿ ਰਹੇ ਆ 71 ਕਰੋੜ ਰੁਪਇਆ ਸਾਡੇ ਕੋਲੇ ਆਇਆ ਸਰ। ਸੂਤ ਸਾਹਿਬ ਮੈਨੂੰ ਟਾਈਮ ਤਾਂ ਦਿਓ ਸਰ, ਮੈਂ ਤੁਹਾਨੂੰ ਟਾਈਮ ਦੇ ਰਿਹਾ ਸਰ। ਸੂਤ ਸਾਹਿਬ ਮੇਰਾ ਸਵਾਲ ਵੀ ਲੈ ਲਿਆ ਕਰੋ ਨਾ ਨਾਲ, ਆਪਾਂ ਦਰਸ਼ਕਾਂ ਨੂੰ ਗੁੰਮਰਾਹ ਨਹੀਂ ਕਰ ਸਕਦੇ ਸਰ, ਮੈਨੂੰ ਕਰ ਸਕਦੇ ਤੁਸੀਂ, ਸਾਡੇ ਦਰਸ਼ਕ ਬੜੇ ਸਿਆਣੇ ਆ। ਖਜ਼ਾਨਾ ਮੰਤਰੀ ਨੇ ਇੱਥੇ ਇੰਟਰਵਿਊ ਦੇ ਵਿੱਚ ਕਿਹਾ 71 ਕਰੋੜ ਤੋਂ ਇਲਾਵਾ ਦਮੜੀ ਨਹੀਂ ਮਿਲੀ। ਸੂਤ ਸਾਹਿਬ ਤੁਸੀਂ ਖਜ਼ਾਨਾ ਮੰਤਰੀ ਦੇ ਖਿਲਾਫ ਕਿਉਂ ਨਹੀਂ ਬੋਲਦੇ ਪਏ ਫਿਰ? ਖਜ਼ਾਨਾ ਮੰਤਰੀ ਝੂਠ ਬੋਲਦੇ ਪਏ? ਮਨਪ੍ਰੀਤ ਬਾਦਲ, ਅਸੀਂ ਬੋਲਦੇ ਆ, ਅਸੀਂ ਤਾਂ ਆਪਣਾ ਦੱਸਦੇ ਪਏ ਅਸੀਂ ਕਿੰਨੇ ਪੈਸੇ ਆ ਗਏ, ਜਵਾਬ ਨਹੀਂ ਦਿੰਦੇ ਉਹਦਾ ਇਹਦੇ ਅੰਦਰ। ਮੇਰੀ ਬੇਨਤੀ ਸੁਣੋ, ਇਹ ਸਾਰੇ ਅਸੀਂ ਜਿਹੜਾ ਥਰਡ ਫੇਸ ਚੋਂ ਨਿਕਲਣਾ, ਸਾਰਿਆਂ ਨੇ ਸੋਚਣਾ ਉਹਦੇ ਬਾਰੇ, ਇਕੱਲੇ ਇਹਨਾਂ ਨੇ। ਪਰ ਕੈਪਟਨ ਸਾਹਿਬ ਇਹ ਰਾਜਨੀਤੀ ਦੀ ਬਜਾਏ ਰਾਜਨੀਤੀ ਕਰਨਾ ਚਾਹੁੰਦੇ, ਇਹਨਾਂ ਨੂੰ ਸ਼ਾਟ ਮਾਰਨੇ ਦੀ ਆਦਤ ਆ ਪਹਿਲਾਂ ਹੀ। ਕੇਂਦਰ ਕਹਿੰਦਾ ਅਸੀਂ ਸੈਕਿੰਡ ਲਾਕਡਾਊਨ ਦੀਆਂ ਸ਼ਰਤਾਂ 19 ਤਰੀਕ ਨੂੰ ਦੱਸਾਂਗੇ, ਇਹ ਇੱਕ ਦਿਨ ਪਹਿਲਾਂ ਸ਼ੁਰੂ ਕਰ ਦਿੰਦੇ ਆ। ਹੁਣ ਆ ਚਿੱਠੀ ਦਾ ਵੀ ਮਤਲਬ ਸਿਰਫ ਰਾਜਨੀਤੀ ਆ, ਇਹ ਮੈਂ ਕਹਿਤਾ ਤੇ ਤੁਸੀਂ ਬਣਾਓਗੇ। ਸੈਂਟਰ ਦੀ ਸਰਕਾਰ ਨੇ ਜਦ ਪਹਿਲਾਂ ਸਭ ਕੁਝ ਤੈਅ ਕਰਕੇ ਦਿੱਤਾ, ਹਰ ਲਾਕਡਾਊਨ ਤੋਂ ਬਾਅਦ ਜਿਹੜੇ ਸ਼ੁਰੂ ਹੋਇਆ ਕੋਈ ਵੀ ਫੇਸ, ਨੋਟ ਕਰ ਲਿਆ ਮੈਂ, ਅੱਗੇ ਬੋਲੋ। ਮੈਂ ਉਹੀ ਕਹਿੰਦਾ ਉਹਦੀ ਸਕੀਮ ਵੀ ਬਣੇਗੀ, ਸੈਂਟਰ ਦੱਸੇਗਾ ਵੀ, ਸ਼ਾਟ ਮਾਰ ਦੀ ਆਦਤ ਹੈਗੀ ਆ, ਗਾਹ ਦੇਖਣ ਦੀ ਆਦਤ ਹੈਗੀ ਆ। ਫਿਰ ਸਰ ਮਨਟੇਕ ਸਿੰਘ ਆਲੂ ਵਾਲੀ ਤੇ ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਤੁਸੀਂ ਪਲਾਨਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਸਿਰਫ ਇੱਕ ਦਿਖਾਵਾ? ਕੇਪੀ ਜੀ, ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਵੀ ਜੇਕਰ ਤੁਸੀਂ, ਅਸੀਂ ਕੰਟਰੀ ਦਾ ਇੱਕ ਪਾਰਟ ਆ, ਪੰਜਾਬ ਇੱਕ ਅੰਗ ਆ, ਜੇ ਤੁਸੀਂ ਉਹਦੇ ਵਿੱਚ ਆਪਣੀ ਕੋਈ ਰਾਏ ਦਿੰਦੇ ਹੋ ਵੀ ਜੀ ਇਸ ਤਰੀਕੇ ਨਾਲ ਅਸੀਂ ਐਗਜ਼ਿਟ ਕਰ ਸਕਦੇ ਹਾਂ, ਜਿੱਦਾਂ ਉਹਨਾਂ ਰਾਏ ਦਿੱਤੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ 15ਵੇਂ ਵਿੱਤ ਕਮਿਸ਼ਨ ਦਾ ਜਿਹੜਾ ਸਾਡੇ ਤੇ ਲਾਗੂ ਹੋਣਾ, ਤੁਸੀਂ 20 ਤੋਂ ਲਾਗੂ ਕਰਨਾ ਹੈ, ਉਹ ਅਸੀਂ 20 ਤੋਂ ਜਿਹੜਾ ਸਾਡੇ ਕੋਲ ਰਿਕਵਰੀ ਹੋਣੀ ਉਹ ਵੀ ਨਹੀਂ, 21 ਤੋਂ ਲਾਗੂ ਕਰ ਦਿਓ, ਸਾਨੂੰ ਇੰਨਾ ਕੁ ਉਹਦੇ ਵਿੱਚ ਰਿਲੀਫ ਦੇ ਦਿਓ। ਗੱਲ ਤੇ ਇਹ ਹੈ ਵੀ ਜੇ ਤੁਸੀਂ ਕਿਸੇ ਨਾਲ ਗੱਲ ਹੀ ਨਹੀਂ ਕਰੋਗੇ, ਜੇ ਘੁੱਗੂ ਬਣ ਕੇ ਬੈਠੇ ਰਹੋਗੇ, ਜੇ ਤੁਸੀਂ ਪਾਰਟਿਸਿਪੇਟ ਨਹੀਂ ਕਰੋਗੇ ਕਿਸੇ ਚੀਜ਼ ਤੇ, ਫਿਰ ਸੈਂਟਰ ਤਾਂ ਹੀ ਉਸ ਚੀਜ਼ ਦਾ ਕੋਈ ਫੈਸਲਾ ਲੈਗੀ ਨਾ, ਜੇ ਤੁਸੀਂ ਆਪਣੀ ਕੋਈ ਰਾਏ ਦਓਗੇ। ਇਹ ਚ ਕਾਹਦੀ ਰਾਜਨੀਤੀ ਹੈ? ਉਹਨਾਂ ਨੇ ਤੇ ਇੱਕ ਰਾਏ ਦਿੱਤੀ ਹੈ ਵੀ 15ਵੇਂ ਵਿੱਤ ਕਮਿਸ਼ਨ ਦੇ ਵਿੱਚ ਤੁਹਾਨੂੰ ਜਿਹੜਾ ਇਕਨੋਮਿਕ ਸਾਨੂੰ ਪੈਕੇਜ 20 ਤੋਂ ਨਾ ਲਾਇਆ ਜਾਏ, ਉਹ ਸਾਡੇ ਕੋਲ ਤੁਸੀਂ 21 ਤੋਂ ਸ਼ੁਰੂ ਕਰੋ। ਤੋ ਦੇਖੋ ਕੁਝ ਨਾ ਕੁਝ ਸਲਾਹਾਂ ਤੁਸੀਂ, ਜੇ ਮਨਟੇਕ ਸਿੰਘ ਜੀ ਹੋਰਾਂ ਦੀ ਕਮੇਟੀ ਬਣੀ ਹੈ, ਜੇ ਉਹ ਰਾਏ ਦਿੰਦੇ ਹੋਣਗੇ ਵੀ ਕੈਪਟਨ ਸਾਹਿਬ ਇਹ ਚਿੱਠੀ ਲੈ ਕੇ ਆਪਾਂ ਮੋਦੀ ਜੀ ਕੋ ਇਸ ਚੀਜ਼ ਦੇ ਰਿਲੀਫ ਮੰਗ ਲਈਏ, ਤੇ ਕੋਈ ਰਿਲੀਫ ਮੰਗਣ ਦੀ ਕੋਈ ਗਲਤ ਗੱਲ ਸਰ? ਮਨਟੇਕ ਸਿੰਘ ਜੀ ਬੜੇ ਬੜੇ ਵਿਦਵਾਨ ਆਦਮੀ ਹੈ, ਇਹ ਉਹੀ ਮਨਟੇਕ ਸਿੰਘ ਆਹਲੂਵਾਲੀਆ ਨੇ ਜਿਨ੍ਹਾਂ ਨੇ ਗਰੀਬੀ ਦੀ ਨਵੀਂ ਰੇਖਾ ਤਿਆਰ ਕੀਤੀ ਸੀ 26 ਰੁਪਏ 32 ਰੁਪਏ। ਇਹ ਉਹੀ ਡਾਕਟਰ ਮਨਮੋਹਨ ਸਿੰਘ ਨੇ ਜਿਨ੍ਹਾਂ ਨੇ ਅਨਾਜ ਬਾਰੇ ਕਿਹਾ ਸੀ ਕਿ ਅਦਾਲਤਾਂ ਨੂੰ ਦਖਲ ਨਹੀਂ ਦੇਣਾ ਚਾਹੀਦਾ ਸਰ, ਤੇ ਹੁਣ ਅਨਾਜ ਦਾ ਤੇ ਗਰੀਬਾਂ ਦਾ ਹੀ ਮਸਲਾ ਸਰ। ਬਾਇਓ ਸਾਹਿਬ,
माफ करना मैनू मैनू जानकारियां तुहानू देनियां पै रहियां सर तुसीं तां आप बड़े समझदार हो नहीं नहीं मेरी गल सुनो इहदे विच अनाज दा ते कोई लेना देना नहीं असीं ते एक गल करने आ भी इह पैकेज जिहड़ा पैकेज जिहड़ा सेंट जिहड़ी जिहड़ी कंट्री नूं देना चाहीदा जो साडे देश नूं साडे लई एक व्यवस्था बनानी चाहीदी है मैं नहीं कहिंदा वध बनाओ घट बनाओ पर जे तुहाडे कोल एक व्यवस्था बनानी चाहीदी है भी आ जिहड़े बंदे काम जिदा हुण काम ही ने लेबरर ने चले गए एक रणनीति ते हुण सानूं प्रॉब्लम की है पंजाब नूं आनी जिहड़ी है गाह तुसीं भी गल कीती भी वाढ़ियां होनियां ਇਹ ਆਪਣਾ ਵਾਢੀਆਂ ਤੋਂ ਬਾਅਦ ਝੋਨਾ ਲੱਗਣਾ ਝੋਨੇ ਦੀ ਆਪਾਂ ਕਿੱਥੋਂ ਲੈ ਕੇ ਆਵਾਂਗੇ ਲੇਬਰ ਜਿਹੜੀ ਇੰਡਸਟਰੀ ਦੀ ਲੇਬਰ ਚਲੀ ਗਈ ਕਿੱਥੋਂ ਵਾਪਸ ਆਏਗੀ ਇਹ ਚੀਜ਼ਾਂ ਜੇਕਰ ਇਹਨਾਂ ਦੇ ਅਕਾਊਂਟਸ ਵਿੱਚ ਸੈਂਟਰ ਦੀ ਸਰਕਾਰ ਥੋੜਾ ਬਹੁਤਾ ਇਹਨਾਂ ਦੀ ਹੈਲਪ ਕਰ ਦਿੰਦੀ ਤੇ ਇਹ ਇਹ ਕੰਮ ਨਹੀਂ ਸੀ ਇਹਦਾ ਹੋਣਾ ਸਰ ਲੋਕਾਂ ਨੇ ਨਹੀਂ ਸੀ ਭਜਣਾ ਕਰਨਾ ਪ੍ਰਤਾਪ ਬਾਜਵਾ ਹਰੀ ਜਿਹੜੇ ਸਵਾਲ ਚੁੱਕਦੇ ਪਏ ਆ ਆ ਪ੍ਰਵਾਸੀ ਮਜ਼ਦੂਰਾਂ ਦੇ ਜਾਨ ਤੇ ਉਹਦੇ 'ਚ ਨਾਕਾਮੀ ਕਹਿੰਦੀ ਹੈ ਸਰ ਕੈਪਟਨ ਅਮਰਿੰਦਰ ਸਿੰਘ ਦੀ ਜਾਂ ਕੇਂਦਰ ਸਰਕਾਰ ਦੀ ਨਹੀਂ ਉਹਦੇ ਵਿੱਚ ਦੇਖੋ ਮੈਂ ਇਹੋ ਗੱਲ ਕਹਿੰਦਾ ਮੇਰਾ ਜਦੋਂ ਪ੍ਰਤਾਪ ਬਾਜਵਾ ਜੀ ਨੇ ਚਿੱਠੀ ਲਿਖੀ ਹੈ ਬਿਲਕੁਲ ਠੀਕ ਲਿਖੀ ਹੈ ਸਮੇਂ ਤੇ ਟਾਈਮ ਨਾਲ ਉਹਨਾਂ ਨੂੰ ਰੋਕਣ ਦਾ ਸਾਡਾ ਫਰਜ਼ ਬਣਦਾ ਸੀ ਪਰ ਕਿਉਂਕਿ ਸਾਨੂੰ ਦੇਖੋ ਤੁਸੀਂ ਉਹੀ ਗੱਲ ਆ ਗਈ ਨਾ ਵੀ ਜਦੋਂ ਉਹਨਾਂ ਨੇ ਲੇਬਰਰਸ ਨੂੰ ਇੱਕ ਗੱਲ ਕਹਿਤੀ ਸਾਰਿਆਂ ਨੂੰ ਵੀ ਤੁਸੀਂ ਇਹਨਾਂ ਨੂੰ ਤਨਖਾਹਾਂ ਦਓਗੇ ਤੇ ਜਿਹੜੇ ਇੰਡਸਟਰੀ ਚੱਲਦੀ ਨੀ ਉਹ ਹੱਥ ਖੜੇ ਕਰਕੇ ਉਹ ਕਹਿੰਦੇ ਵੀ ਜੀ ਅਸੀਂ ਤਨਖਾਹ ਕਿੱਥੋਂ ਦਈਏ ਸਾਡੇ ਕੋਲ ਤਾਂ ਕੋਈ ਸਾਧਨ ਹੈ ਨਹੀਂ ਤਨਖਾਹ ਦੇਣ ਦਾ ਸਾਡੀਆਂ ਫੈਕਟਰੀਆਂ ਬੰਦ ਤਾਂ ਲੋਕੀ ਘਰਾਂ ਨੂੰ ਜਿਹੜੇ ਸੌਰੀ ਮਾਫੀ ਦੇਣਾ ਤਾਂ ਲੋਕੀ ਘਰਾਂ ਨੂੰ ਜਾਣਾ ਮਜ਼ਦੂਰ ਜਿਹੜੇ ਨੇ ਜਾਏ ਠੀਕ ਹੈ ਸਰ ਠੀਕ ਉਹਦੇ ਵਿੱਚ ਹਾਂਜੀ ਠੀਕ ਹੈ ਇਹਦਾ ਜਵਾਬ ਬੜਾ ਔਖਾ ਵੈਸੇ ਇਸ ਸਵਾਲ ਦਾ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ ਫਿਰ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਮੋਦੀ ਤੋਂ ਕੈਪਟਨ ਕਿਹੜੀ ਰਣਨੀਤੀ ਪਾਲਦੇ ਆ ਸਵਾਲ ਬਹੁਤ ਸਾਰੇ ਹੈਗੇ ਆ ਤੇ ਇਹਨਾਂ ਸਵਾਲਾਂ ਦੇ ਵਿਚਾਲੇ ਇੱਕ ਸਵਾਲ ਹੁੰਦਾ ਪੰਜਾਬ ਦਾ ਅਰਥਚਾਰਾ ਮੁੜ ਲੀ ਤੇ ਕਿਵੇਂ ਲਿਆਂਦਾ ਜਾਵੇ ਜਿਹੜੀਆਂ ਕਮੇਟੀਆਂ ਬਣਾਈਆਂ ਜਾ ਰਹੀਆਂ ਅਤੇ ਉਹ ਕਮੇਟੀਆਂ ਬਿਨਾਂ ਪੈਸੇ ਤੋਂ ਬਿਨਾਂ ਪੈਕੇਜ ਤੋਂ ਕੰਮ ਕਰ ਸਕਦੀਆਂ ਕਿਹੜੀ ਪਲੈਨਿੰਗ ਕਰ ਸਕਦੀਆਂ ਜਾਂ ਉਸ ਪਲੈਨਿੰਗ ਦੇ ਵਿਚਾਲ ਵੀ ਕੋਈ ਪੋਲੀਟਿਕਸ ਹੈਗੀ ਹੈ ਬਿਲਕੁਲ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕੇਂਦਰ ਸਰਕਾਰ ਦੀ ਮਦਦ ਤੋਂ ਬਿਨਾਂ ਪੰਜਾਬ ਦਾ ਅਰਥਚਾਰਾ ਲੀਹ 'ਤੇ ਨਹੀਂ ਆ ਸਕਦਾ ਸੂਦ ਸਾਹਿਬ ਇਹ ਪੰਜਾਬ ਦਾ ਅਰਥਚਾਰਾ ਕਰੋਨਾ ਕਰਕੇ ਵਿਗੜਿਆ ਜਾਂ ਪਹਿਲਾਂ ਹੀ ਇਹਦੇ ਮੰਦੇ ਹਾਲਾਤ ਸੀਗੇ ਇਹ ਤਾਂ ਪਹਿਲਾਂ ਹੀ ਕਹਿੰਦੇ ਆ ਜੀ ਬਹੁਤ ਦੇਰ ਤੋਂ ਪੰਜਾਬ ਸਰਕਾਰ ਇਹ ਕਹਿੰਦੀ ਆ ਖਜ਼ਾਨਾ ਖਾਲੀ ਕਰਤਾ 3 ਸਾਲ ਤੋਂ ਉੱਪਰ ਹੋ ਗਏ ਇਹਨਾਂ ਨੂੰ ਰਾਜ ਵਿੱਚ ਆਇਆ ਇਹਨਾਂ ਦਾ ਖਜ਼ਾਨਾ ਹੀ ਨਹੀਂ ਕਦੀ ਭਰਨਾ ਪਿਛਲੀ ਵਾਰੀ ਵੀ ਜਦੋਂ ਇਹਨਾਂ ਦੀ ਸਰਕਾਰ ਬਣੀ ਸੀ ਉਦੋਂ ਵੀ ਖਜ਼ਾਨਾ ਖਾਲੀ 5 ਸਾਲ ਇੱਦਾਂ ਹੀ ਕਹਿ ਕੇ ਗਵਾਤੇ ਉਹਦੇ ਬਾਅਦ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਕਿਸੇ ਨੇ ਕਿਹਾ ਖਜ਼ਾਨਾ ਖਾਲੀ ਆ ਇੰਨੀ ਡਿਵੈਲਪਮੈਂਟ ਹੋਈ ਸਾਰਾ ਕੁਛ ਹੋਇਆ ਮਨਪ੍ਰੀਤ ਬਾਦਲ ਨੇ ਤੁਹਾਡੀ ਸਰਕਾਰ ਚ ਵੀ ਕੰਮ ਕੀਤਾ ਸੀ ਸਰ ਸਾਡੀ ਸਰਕਾਰ ਵੇਲੇ ਜਿੰਨੀ ਡਿਵੈਲਪਮੈਂਟ ਹੋਈ ਆ ਉਹ ਨਾ ਪਹਿਲੇ ਹੋਈ ਆ ਤੇ ਨਾ ਹੁਣ ਹੋਈ ਆ 10 ਸਾਲ ਪੂਰੇ ਡਿਵੈਲਪਮੈਂਟ ਦੇ ਸੀਗੇ ਜਿੰਨੀਆਂ ਸਕੀਮਾਂ ਚੱਲੀਆਂ ਗਰੀਬਾਂ ਵਾਸਤੇ ਉਹ ਅਕਾਲੀ ਦਲ ਬੀਜੇਪੀ ਦੀ ਸਰਕਾਰ ਨੇ ਚਲਾਈਆਂ ਇਹਨਾਂ ਨੂੰ ਪੁੱਛ ਲਓ ਇਹਨਾਂ ਨੇ ਕੋਈ ਨਵੀਂ ਸਕੀਮ ਚਲਾਈ ਇਹਨਾਂ ਨੇ ਤਾਂ ਸਿਰਫ ਵਾਅਦੇ ਕੀਤੇ ਆ ਅਸੀਂ ਲੈਪਟਾਪ ਦੇਵਾਂਗੇ ਘਰ ਘਰ ਨੌਕਰੀ ਦੇਵਾਂਗੇ ਹੁਣ ਘਰ ਘਰ ਨੌਕਰੀ ਦੀ ਵਿਆਜ ਘਰ ਘਰ ਸ਼ਰਾਬ ਪਹੁੰਚਣੀ ਸ਼ੁਰੂ ਕਰਨ ਲੱਗ ਪਏ ਆ ਇਹਨਾਂ ਨੇ ਸਾਰੇ ਵਾਅਦੇ ਕੀਤੇ ਸ਼ਗਨ ਸਕੀਮ ਕਰ ਦਾਂਗੇ 51,000 ਸੋ ਮੈਂ ਲੰਬਾ ਨਹੀਂ ਜਾਣਾ ਚਾਹੁੰਦਾ ਮੈਂ ਦੋ ਗੱਲਾਂ ਇਹਨਾਂ ਦੀਆਂ ਜਿਹੜੀਆਂ ਕਰਨੀਆਂ ਇੱਕ ਤਾਂ ਵਾਰ ਵਾਰ ਇਹਨਾਂ ਨੇ ਅਮਰੀਕਾ ਕੈਨੇਡਾ ਦਾ ਉਦਾਹਰਨ ਦਿੱਤਾ ਉੱਥੇ ਦਾ ਸਿਸਟਮ ਸਾਰਾ ਡਿਫਰੈਂਟ ਆ ਉੱਥੇ ਬੱਚਾ ਪੈਦਾ ਹੁੰਦਾ ਤੇ ਉਹਨੂੰ ਨਾਲੇ $500 ਸ਼ੁਰੂ ਹੋ ਜਾਂਦੇ ਆ ਇਹਨਾਂ ਦੀ ਸਰਕਾਰ ਵੀ ਲੱਗੀ 10 ਸਾਲ ਬਾਕੀ ਵੀ ਸਰਕਾਰਾਂ ਕਈ ਆਈਆਂ ਕਈ ਗਈਆਂ ਸਾਡੇ ਉਹ ਸਿਸਟਮ ਚੱਲਿਆ ਨਹੀਂ ਸਾਡੇ ਦੇਸ਼ ਦੇ ਵਿੱਚ ਗਰੀਬਾਂ ਨੂੰ ਸਬਸਿਡੀ ਤੇ ਚੀਜ਼ਾਂ ਮਿਲਦੀਆਂ ਹੈਗੀਆਂ ਉੱਥੇ ਦਾ ਅਮੀਰ ਦੇ ਬੱਚੇ ਨੂੰ ਵੀ ਮਿਲਦਾ ਗਰੀਬ ਦੇ ਨੂੰ ਵੀ ਏਦਾਂ ਹੀ ਉੱਥੇ ਹੁਣ ਅੱਜ ਕੱਲ੍ਹ ਚਾਹੇ ਉਹ ਗਰੀਬ ਆ ਚਾਹੇ ਕੋਈ ਅਮੀਰ ਆ ਸਭ ਦੇ ਖਾਤੇ 'ਚ ਦੋ ਹਜ਼ਾਰ ਪਾਉਂਡ ਜਾਂ 1,000 ਪਾਉਂਡ 1,500 ਪਾਉਂਡ ਅਲੱਗ ਅਲੱਗ ਸੂਬਿਆਂ ਦਾ ਅਲੱਗ ਅਲੱਗ ਸਰਕਾਰਾਂ ਦਾ ਹੈਗਾ ਉਹ ਨਹੀਂ ਚੱਲ ਸਕਦਾ ਤੇ ਸਾਡੇ ਹਾਲੇ ਤੱਕ ਉਹ ਸਿਚੁਏਸ਼ਨ ਨਹੀਂ ਆ ਉਹ ਪੰਜਾਬ ਨੇ ਨਹੀਂ ਲੜਨਾ ਜਿਹੜਾ ਸੈਂਟਰ ਦੀ ਗੌਰਮੈਂਟ ਆ ਉਹਨੇ ਸਾਰੇ ਸੂਬਿਆਂ ਨੂੰ ਬਰਾਬਰ ਆਪਣੇ ਹਿਸਾਬ ਨਾਲ ਲੈਣਾ ਪੰਜਾਬ ਵਾਲੇ ਤਾਂ ਹਮੇਸ਼ਾ ਹੀ ਜਿੱਦਾਂ ਇਹ ਸਮਝ ਲਓ ਬਈ ਸਾਨੂੰ ਪੈਕੇਜ ਦਿਓ ਪੈਕੇਜ ਕਹਿ ਕੇ ਸਾਰਾ ਵਰਡਨ ਜਿਹੜਾ ਉੱਪਰ ਨੂੰ ਤੋੜ ਦਿੰਦੇ ਸੂਦ ਸਾਹਿਬ ਜੋ ਤੁਹਾਡੀ ਸਰਕਾਰ ਸੀ ਤੁਸੀਂ ਕੇਂਦਰ ਸਰਕਾਰ ਤੋਂ ਆਰਥਿਕ ਪੈਕੇਜ ਇੰਡਸਟਰੀ ਪੈਕੇਜ ਕਦੇ ਡਿਮਾਂਡ ਨਹੀਂ ਕੀਤਾ ਸਰ ਉਹ ਅਲੱਗ ਇਸ਼ੂ ਸੀ
कलाम बनाया पैकेज दो ਹੁਣ ਬਾਕੀ ਸੂਬਿਆਂ ਨੂੰ ਜੋ ਮਿਲਣਾ ਇਹਨਾਂ ਨੂੰ ਪੰਜਾਬ ਨੂੰ ਮਿਲੂਗਾ ਬਾਕੀ ਆਪ ਇੰਤਜ਼ਾਮ ਕਰਨਗੇ ਸਾਰਾ ਇਹ ਥੋੜਾ ਵੀ ਸਭ ਕੁਝ ਮੋਦੀ ਸਰਕਾਰ ਦੇ ਪਾਸੇ ਸੂਸਬ ਪੰਜਾਬ ਚ ਮਾਫੀਆ ਰਾਜ ਹੈਗਾ ਜਿੰਦੇ ਕਰਕੇ ਮਾਲੀਆਂ ਨੂੰ ਨੁਕਸਾਨ ਹੋ ਰਿਹਾ ਆ ਹੋ ਰਿਹਾ ਮਾਫੀਆ ਕਰਕੇ ਮਾਲੀਆਂ ਨੂੰ ਨੁਕਸਾਨ ਹੋ ਰਿਹਾ ਅੱਜ ਮਾਈਨਿੰਗ ਦਾ ਤੁਸੀਂ ਹਾਲ ਦੇਖੋ ਆ ਇਧਰ ਕੋਵਿਡ ਲਾਕਡਾਊਨ ਲੱਗਾ ਕਰਫਿਊ ਲਗਾਇਆ ਤੇ ਮਾਈਨਿੰਗ ਅੱਜ ਵੀ ਹੋ ਰਹੀ ਹੈਗੀ ਸਰ ਕਿੰਨੇ ਸਾਲ ਹੋ ਗਏ ਮਾਫੀਆ ਰਾਜ ਨੂੰ ਸਰ ਕਿੰਨੇ ਸਾਲ ਹੋ ਗਏ ਸੂਸਬ ਮਾਫੀਆ ਰਾਜ ਨੂੰ बायो साहब ये सवाल बड़ा महत्वपूर्ण है शायद इन संजीदगी नहीं लै पा रहे जे पंजाब का मालिया डाउन हो रहा सर ए माफिया राज का बहुत वड्डा रोल है असी साडे कोले स्रोत हैगे आ उन्हां स्रोतां तों असी मालिया इकट्ठा नहीं कर पा रहे बायो साहब ये हर पंजाबी सवाल पूछ रहा है जिहड़ी ये गल कह रहे ना कि $500 पैदा हुंदे नूं मिल जांदे आ उत्थे सर इत्थे तां जवाक जमदा करजे दी पड़ लै के जमदा पिआ है बिल्कुल बिल्कुल मैं तुहाडे नाल केपी जी मेरी गल सुनो सूत साहब तुसीं गल करदी मैनूं गल करन दिओ देखो बड़ी मंदभागी चीज है भी एक हुंदा है भी अपनी कंट्री लिए कोई साडे को पॉलिसी है साडी विजन है विजन ते सानू विखाई 5 ट्रिलियन दी ते इत्थे मोदी साहब एदा ग्लिप टॉकर ने इन्नी जबान दे मिठास नाल ओ लोगां नू अपनी गल दे विच वस करदे आ थालियां बजा लो दीवे लगा लो मकि उहनां ने इस गल ते लियाना ही नहीं वी असीं तुहानू की करना वी लोग सानू पुछण ना असीं इक्को गल कर रहे हां वी जदों असीं अपनी वड्डियां ट्रीज दे नाल असी उना नाल मैच अप करते हैं असी 5 ट्रिलियन दी अपनी इकोनमी दी गल करते हैं ते फिर वो पॉलिसीज दी भी सानू हक है ये पुछण दा भी वो पॉलिसी की है उना दा सारा सिस्टम की है उहदे विच टोटल नाकाम ने कोई सेंटर दी सरकार ने किसी भी सूबे मैं ये नहीं गल कहिंदा भी पंजाब नू नहीं किसी भी सूबे दी बेल आउट पैकेज बिल्कुल ही नहीं कीता अजे के उना कोल फंड्स ने सब कुछ है मैं दस्या है ਬਈ 15 ਲੱਖ ਕਰੋੜ ਰੁਪਈਆ ਪੈਟਰੋਲ ਡੀਜ਼ਲ ਦਾ ਹੀ ਉਹਨਾਂ ਕੋ ਪਿਆ ਹੈ 15 ਲੱਖ ਕਰੋੜ ਰੁਪਈਏ ਦਾ ਵੇਖ ਲਓ ਜੇ ਸਾਰੀਆਂ ਸਟੇਟਾਂ ਨੂੰ ਥੋੜਾ ਥੋੜਾ ਦੇਣਾ ਸ਼ੁਰੂ ਕਰਨ ਤੇ ਜਿੰਨਾ ਮਰਜ਼ੀ ਦੇ ਸਕਦੇ ਨੇ ਸੋ ਐਨੀਵੇ ਜਿੱਥੋਂ ਤੱਕ ਕੇਪੀ ਜੀ ਤੁਸੀਂ ਇੱਕ ਗੱਲ ਕਹੀ ਹੈ ਵੀ ਪੰਜਾਬ ਦੀ 88% ਜਿਹੜਾ ਘਾਟੇ ਦਾ ਜਿਹੜੀ ਗੱਲ ਕਰ ਰਹੇ ਹੈ ਉਹ ਤੁਹਾਡੀ ਗੱਲ ਨਾਲ ਮੈਂ ਮੁਤਫਿਕ ਵੀ ਹੈਗਾ ਵੀ ਜਿੱਦਾਂ ਤੁਸੀਂ ਗੱਲ ਕਹੀ ਹੈ ਵੀ ਤੁਹਾਡੇ ਜਿਹੜੇ ਫੋਰ ਐਗਜ਼ਾਮਪਲ ਐਕਸਾਈਜ਼ ਦੀ ਤੁਸੀਂ ਗੱਲ ਕੀਤੀ ਸੀ ਪਿੱਛੇ ਵੀ ਇੱਕ ਡਿਬੇਟ ਦੇ ਵਿੱਚ ਚੱਲੀ ਸੀ ਵੀ ਤੁਹਾਡੇ ਬੰਦਿਆਂ ਦੀਆਂ ਡਿਸਟ੍ਰਿਲਰੀਜ਼ ਨੇ ਉਹ ਦੇਖੋ ਕੇਪੀ ਜੀ ਡਿਸਟ੍ਰਿਲਰੀਜ਼ ਚੱਲਣਗੀਆਂ ਕੰਮ ਹੋਏਗਾ ਆਮਦਨ ਤਾਂ ਹੋਏਗੀ ਇਹ ਤਾਂ ਹੈ ਨਹੀਂ ਵੀ ਜੀ ਤੁਹਾਡੇ ਕੋ ਅੰਦਰ ਲੇਬਰ ਹੈ ਨਹੀਂ ਡਿਸਟ੍ਰਿਲਰੀਆਂ ਚੱਲ ਰਹੀਆਂ ਨੇ ਤੇ ਤੁਸੀਂ ਕਮਾਈ ਕਰ ਰਹੇ ਹੋ ਦੇਖੋ ਇੱਕ ਤੇ ਇੱਕਾ ਦੁੱਕਾ ਕੋਈ ਹੋਏ ਮੈਂ ਕਹਿ ਨਹੀਂ ਸਕਦਾ ਮੈਂ ਕਿਸੇ ਦੀ ਸੌ ਨਹੀਂ ਖਾ ਸਕਦਾ ਬਟ ਇੱਕ ਗੱਲ ਮੈਂ ਜ਼ਰੂਰ ਗੱਲ ਕਰਾਂਗਾ ਸਾਰੇ ਪੰਜਾਬ ਦੇ ਵਿੱਚ ਇਹ ਕੋਵਿਡ-19 ਦੇ ਵਿੱਚ ਮੇਰੇ ਵੀਰ ਨੇ ਤਿਕਸ਼ਨ ਸੂਜੀ ਨੇ ਗੱਲ ਕੀਤਾ ਇੱਕ ਜਗ੍ਹਾ ਤੋਂ ਜੇ ਕਿਤੇ ਮਾਈਨਿੰਗ ਹੋ ਰਹੀ ਹੈ ਤੇ ਜ਼ਰੂਰ ਦੱਸਣ ਵੀ ਉਹਨਾਂ ਨੂੰ ਬੇਨਕਾਬ ਕਰ ਵੇਖੋ ਮੇਰੀ ਇਹ ਗੱਲ ਸੁਣੋ ਜੇਕਰ ਇਹ ਸਾਰਿਆਂ ਨੂੰ ਕਿਹਾ ਸੀ ਵੀ ਅੰਦਰ ਰਹਿਣਾ ਹੈ ਸਭ ਕੁਝ ਕਰਨਾ ਹੈ ਇਹ ਹੁਣ ਹੌਲੀ ਹੌਲੀ ਜਿਹੜਾ ਪੈਕੇਜ ਜਿਹੜਾ ਸਟੇਟ ਅਸੀਂ ਵੀ ਇਸ ਕੋਵਿਡ-19 ਤੋਂ 17 ਤਰੀਕ ਨੂੰ ਸਾਡਾ 3rd ਲਾਕਡਾਊਨ ਪੂਰਾ ਹੋਣਾ ਹੈ ਤੇ ਆਪਾਂ ਜਦੋਂ ਬਾਹਰ ਨਿਕਲਣਾ ਹੈ ਸਾਡੀ ਕਮਾਈ ਦਾ ਸਾਧਨ ਵੀ ਕੁਝ ਹੋਣਾ ਚਾਹੀਦਾ ਹੈ ਤੇ ਕਮਾਈ ਦੇ ਸਾਧਨ ਹੋਣੇ ਚਾਹੀਦੇ ਨੇ ਕੁਝ ਅਸੀਂ ਸੈਂਟਰ ਕੋ ਵੀ ਮੰਗਾਂਗੇ ਕੁਝ ਅਸੀਂ ਆਪਣੇ ਆਪ ਵੀ ਆਪਣੇ ਸਾਧਨ ਨੂੰ ਜਿਤਾਵਾਂਗੇ ਤੇ ਸੂਬੇ ਨੂੰ ਚਲਾਵਾਂਗੇ ਸੂਬਾ ਇਦਾਂ ਤੇ ਹੈ ਨਹੀਂ ਵੀ ਹੱਥੇ ਹੱਥ ਰੱਖ ਕੇ ਆਪਾਂ ਬਹਿ ਜਾਾਂਗੇ ਤੇ ਚੱਲੀ ਜਾਏਗਾ ਜੀ ਠੀਕ ਹੈ ਸੂ ਸਾਹਿਬ ਇੱਕ ਮਿੰਟ ਆ ਰਿਹਾ ਸੂ ਸਾਹਿਬ 1 ਮਿੰਟ ਆ ਰਿਹਾ ਪਲੀਜ਼ 1 ਮਿੰਟ ਬਾਇਓ ਸਾਹਿਬ ਤੁਸੀਂ ਵਾਰ ਵਾਰ ਕੇਂਦਰ ਸਰਕਾਰ ਤੋਂ ਪੁੱਛੀ ਜਾਂਦੇ ਹੋ ਇਹ ਕਦੋਂ ਪੈਕੇਜ ਦੇਣਗੇ ਕਦੋਂ ਤੁਹਾਨੂੰ ਰਿਲੀਫ ਦੇਣਗੇ ਸਾਰੀਆਂ ਜੇ ਪੁੱਛਦੇ ਹੋ ਸਟੇਟ ਨੇ ਸਰ ਹੁਣ ਤੱਕ ਕਿੰਨਾ ਖਰਚਾ ਕੀਤਾ ਸਟੇਟ ਆਪਦਾ ਕਿਉਂ ਨਹੀਂ ਦੱਸਦਾ ਪਿਆ ਕਿਉਂ ਸਟੇਟ ਖਰਚਾ ਕਰ ਰਹੀ ਹੈ ਸਟੇਟ ਕਿਉਂ ਨਹੀਂ ਦੱਸ ਰਿਹਾ ਸਟੇਟ ਨੇ ਵੇਖੋ ਮੇਰੀ ਗੱਲ ਸੁਣੋ ਜਦੋਂ GDP ਦੀ ਗੱਲ ਸੀ ਉਹਨਾਂ ਨੇ ਇੱਕੋ ਗੱਲ ਉਦੋਂ ਕਹੀ ਵੀ ਸਾਡਾ 4500 ਕਰੋੜ ਰੁਪਈਆ ਸੈਂਟਰ ਦੀ ਸਰਕਾਰ ਨੇ GDP ਦਾ ਦੇਣਾ ਜਿਸ ਵਕਤ
ਸਾਨੂੰ ਉੱਥੋਂ 3000 ਕਰੋੜ ਰੁਪਈਆ ਆਇਆ ਅਸੀਂ ਨਾਲ ਹੀ ਉਹ ਲੋਕਾਂ ਤੇ ਲਾਇਆ ਹੋਰ ਅਸੀਂ ਹੋਰ ਸੂਬਾ ਕਿੱਦਾਂ ਚੱਲਣ ਡਿਆ ਹਰ ਘਰ ਦੇ ਵਿੱਚ ਹਰ ਚੀਜ਼ ਨੂੰ ਪ੍ਰਦਾਨ ਕੀਤਾ ਜਾ ਰਿਹਾ ਤੁਸੀਂ ਮੇਰੀ ਇਹ ਗੱਲ ਸੁਣੋ ਵੀ ਬਿਨਾਂ ਬਿਨਾਂ ਸਰਕਾਰ ਦੀ ਆਪਣਾ ਦੇਖ ਰੇਖ ਤੋਂ ਤੁਹਾਡਾ ਮਤਲਬ ਸੂਬਾ ਐਵੇਂ ਚੱਲ ਰਿਹਾ ਜੀ तारीफ कर दी जी एस टी की बाद तुसीं निंदना शुरू करता फिर होर निंदन लग पोगे हजे तो रिफंड ही नहीं मिलता इसे करके जिहड़े असीं उह कमेटीज़ बनाईआं ने भी उह तुहानूं टाइम टू टाइम गाइड करदे रहिण सानूं फाइनैंशियल एस्पेक्ट दे उत्ते सानूं नालों नाल दसी जाण असीं उसे ढंग नाल अपनी स्टेट नूं चलावांगे सूद साहब तुहानूं हजे भी सर रणनीति दे विचाले राजनीति लगदी पई आ आखरी सवाल दा जवाब दे दो मैनूं सूद साहब मेरे को वक्त ही नहीं है कि पंजाब दा कोई दर्द हैगा माफिया काम करता प्रशासन ना मिलके करता और सरकार इन्हां दी आ उहदे बगैर काम नहीं हुंदा मेरे कोल हुण भी आ गई अजकल तां कोई शिकायत करन भी नहीं जा सकदा दूसरा जदों जदों लॉकडाउन वधिया पर इन्होंने पहलो ही शुरू कर दिता भाई मैं आ कहना और सुझाव कोई नहीं दिता सिर्फ पंजाब वास्ते पैकेज की मिले जा मेरी मेरे कहने का मतलब सुझाव ले जाते हर बारी तुम उस खिलाफ लिखो ना चिट्ठिया जी माफिया की गल करते सूद साहब भी बहुत साल तो माफिया चलता पे रुकिया कदों है सर तुम किन्नी बारी शिकायत की है सूद साहब शिकायत आम करते हैं कोई सुनवाई नहीं नहीं कोई सुनवाई नहीं होंगी डीसी साहब मेरे को मोबाइल व्हाट्सएप सारे पे है रिकॉर्ड डीसी साहब पाई दिया एसएसपी साहब पाई दिया उसके बाद रिजल्ट जीरो होंगे सारा चल दिया ट्रालियां भर होंदिया ट्रालियां सारा कुछ है चलो सर आखिरी सवाल का जवाब दे दो ये कार्रवाई नहीं करते पे कि केंद्र सरकार की मदद तो बिना पंजाब का भैया तुर सकता कि नहीं तुर सकता बतौर पंजाब के नागरिक बतौर पंजाबी तुसीं की कहना चाहते लास्ट पॉइंट कहना चाहता सी मैं लास्ट पॉइंट कहना चाहता सी बड़ी स्वीपिंग स्टेटमेंट दे दिंदे बाजवा साहब हर इशू ते भई पंजाब भी करी जांदा मैं कहना तुसीं इह दस दिओ पंजाब ने कोविड-19 दे दौरान अपने फंड चो हैल्थ ते की खर्चा ते सेंटर दा किन्ना खर्चा पंजाब ने अपने फंड चो राशन ते की खर्चा ते सेंटर दा किन्ना आया ते किन्ना खर्चा ठीक है बायो साहब जवाब दे दो फटाफट प्लीज बायो साहब प्लीज फटाफट बिल्कुल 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 हां जी देखो जी फटाफट प्लीज मैं तुहानूं हुणे दस दिंदा सूद साहब ने क्वेश्चन कीता मैं इक्को गल कर दिंदा ਤੁਸੀਂ ਅੱਗੇ ਗੱਲ ਦਾ ਜਵਾਬ ਦਿੱਤਾ ਸੀ ਵੀ 71 ਕਰੋੜ ਰੁਪਇਆ ਸਿਰਫ ਸੈਂਟਰ ਨੇ ਸਾਨੂੰ ਦਿੱਤਾ ਜਿਹੜਾ ਕੋਵਿਡ-19 ਦੀ ਲੜਾਈ ਲੜਨ ਲਈ ਇਹ ਕੀ ਦਿੱਤਾ ਜੀ ਕੋਵਿਡ-19 ਦੀ ਲੜਾਈ ਲੜਨ ਦੀ 71 ਕਰੋੜ ਰੁਪਇਆ ਕੀ ਇੱਕ ਸੂਬੇ ਨੂੰ ਬਹੁਤ ਹੈ ਮੈਂ ਤੁਹਾਡੇ ਕੋਲ ਜਵਾਬ ਪੁੱਛਣਾ ਚਾਹੁੰਦਾ ਜੇ ਤੇ ਤੁਸੀਂ ਠਿੱਠ ਕਰਨੀ ਹੈ ਜਿਹੜੇ ਸੂਬੇ 'ਚ ਤੁਸੀਂ ਰਹਿੰਦੇ ਹੋ ਜੇ ਤੇ ਉਸ ਸੂਬੇ ਨੂੰ ਠਿੱਠ ਕਰਨੀ ਹੈ ਤੇ ਕਰ ਲਓ ਫਿਰ ਤੇ ਤੁਸੀਂ ਕਹੋ ਜੀ ਵੀ ਸਾਰਾ ਕੁਝ ਇਹਦੇ 71 ਕਰੋੜ ਤੋਂ ਇਲਾਵਾ ਚਲੋ ਠੀਕ ਹੈ ਸਰ ਮੈਂ ਕੋ ਵਕਤ ਨਹੀਂ ਹੈ ਸਰ ਵਕਤ ਨਹੀਂ ਹੈ ਸਰ ਬਾਇਓ ਸਾਹਿਬ ਸੂਸਾ ਵਕਤ ਨਹੀਂ ਹੈ ਸਰਕਾਰ ਆਪਣੇ ਕੋਲੋਂ ਕਰ ਰਹੀ ਹੈ ਵਕਤ ਨਹੀਂ ਹੈ ਸਰ ਵਾਰ-ਵਾਰ ਮੈਨੂੰ ਕਮਾਂਡ ਆ ਰਹੀ ਹੈ ਬੰਦ ਕਰ ਦਿਓ ਕਿਤੇ ਪ੍ਰੋਗਰਾਮ ਹੁਣ ਸਰ ਬਹੁਤ ਧੰਨਵਾਦ ਸੂਸਾ ਤੁਹਾਡਾ ਬਹੁਤ ਧੰਨਵਾਦ ਬਾਇਓ ਸਾਹਿਬ ਤੁਹਾਡਾ ਬਹੁਤ ਧੰਨਵਾਦ ਮੈਂ ਬੜੇ ਸਰ ਸਿੱਧੇ-ਸਿੱਧੇ ਸਵਾਲ ਕਰਨ ਦੀ ਆਦਤ ਹੈ ਮੈਨੂੰ ਪਰ ਸਿੱਧੇ-ਸਿੱਧੇ ਜਵਾਬ ਦੇਣੇ ਮੇਰਾ ਕਾ ਸ਼ਾਇਦ ਸਿਆਸਤਦਾਨਾਂ ਨੂੰ ਆਉਂਦੇ ਹੋਣਗੇ ਪਰ ਉਹ ਦੇਣਾ ਨਹੀਂ ਚਾਹੁੰਦੇ ਕਿ ਇਹ ਸਭ ਦੇ ਵਿਚਾਲੇ ਸਿਆਸਤ ਬੜੀ ਲੰਬੀ ਚੱਲੇਗੀ ਪਰ ਅਰਥਚਾਰਾ ਦੇਸ਼ ਦਾ
ते सूबे का सारे डगमगाए हुए है। इसलिए रणनीति सारे साझे तौर पर करनी पवेगी, तो राजनीति को पासे रखना पवेगा। राजनीति रणनीति तो किन्नी पासे रहती है, यह सवाल भविख की गोद में पै, पर प्रवासी मजदूर जा रहे हैं तो सनत डुब रही है, काम बेरोजगार हो रहे हैं, नौकरियां जा रही हैं, तो लोगों की जेबों च पैसे है नहीं, तो कुछ प्रवासी मजदूर आ जोड़े वो भुखमरी का शिकार हो रहे हैं, भुखे मर रहे हैं, तो उन्होंने करोना नहीं होया का। ये सवाल साढ़े सारे अगर बहुत वड्डा है, पर उस सवाल को एड्रैस कौन करे। बहुत धन्यवाद।